ਉਮੀਦ ਕਰਦੇ ਹਾਂ ਕਿ ਜਿੱਥੇ ਵੀ ਤੁਸੀਂ ਹੋਵੋਗੇ ਤੁਸੀਂ ਸਭ ਠੀਕ ਠਾਕ ਹੋਵੋਗੇ। ਜੇ ਆਪਾਂ ਗੱਲ ਕਰੀਏ ਇੱਕ ਤਾਜ਼ੀ ਨਵੀਂ ਸਵੇਰ ਦੇ ਵਿੱਚ ਅਸੀਂ ਇੱਕ ਵਾਰੀ ਫਿਰ ਨਵੀਂ ਸਵੇਰ ਦਾ ਪ੍ਰੋਗਰਾਮ ਤੁਹਾਡੇ ਲੈ ਕੇ ਆਏ ਹਾਂ। ਜੇ ਆਪਾਂ ਇਸ ਨਵੀਂ ਸਵੇਰ ਦੇ ਪ੍ਰੋਗਰਾਮ ਦੀ ਗੱਲ ਕਰੀਏ, ਵੈਸੇ ਤਾਂ ਤੁਹਾਨੂੰ ਦੱਸਣ ਦੀ ਨਹੀਂ ਜੀ ਲੋੜ ਪੈਂਦੀ ਹੁੰਦੀ ਕਿ ਇਸ ਨਵੀਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਲਈ ਕੀ ਲੈ ਕੇ ਆਉਂਦੇ, ਪਰ ਇੱਕ ਵਾਰੀ ਫਿਰ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਹੁੰਦੇ ਆ। ਇਸ ਨਵੀਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਲੈ ਕੇ ਆਉਂਦੇ ਹੁੰਦੇ ਆ ਜਾਣਕਾਰੀ ਸਮਾਜਿਕ ਮੁੱਦਿਆਂ 'ਤੇ। ਜੇ ਆਪਾਂ ਅੱਜ ਕੱਲ੍ਹ ਜੋ ਦੁਨੀਆ ਦੇ ਵਿੱਚ ਚੱਲ ਰਿਹਾ ਉਸ ਬਾਰੇ ਜਿਹੜੀਆਂ ਖਬਰਾਂ ਹੁੰਦੀਆਂ ਆ, ਪਰ ਅੱਜ ਦੇ ਨਵੀਂ ਸਵੇਰ ਦੇ ਵਿੱਚ ਅਸੀਂ ਤੁਹਾਡੇ ਇੱਕ ਵਿਸ਼ੇਸ਼ ਪ੍ਰੋਗਰਾਮ ਲੈ ਕੇ ਆਏ ਹਾਂ, ਜਿੱਥੇ ਅਸੀਂ ਇੱਕ ਖਾਸ ਗੈਸਟ ਹੈਗੇ ਆ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ, ਜਿਹੜੇ ਸਾਡੇ ਨਾਲ ਗੱਲਬਾਤ ਕਰੂੰਗੇ। ਇੱਕ ਆਪਾਂ ਕਹਿ ਸਕਦੇ ਹਾਂ ਇੱਕ ਜਾਣਕਾਰੀ ਦੇ ਬਾਰੇ ਜਿਸ ਦੀ ਜਾਣਕਾਰੀ ਸਾਡੇ ਕੋਲ ਨਹੀਂ ਹੁੰਦੀ। ਜੇ ਆਪਾਂ ਇਲੈਕਟ੍ਰੀਕਲ ਵਹੀਕਲਸ ਦੀ ਗੱਲ ਕਰੀਏ, ਇਲੈਕਟ੍ਰਿਕ ਵਹੀਕਲਸ ਇੱਕ ਨਵੀਂ ਚੀਜ਼ ਹੈ। ਜੇ ਆਪਾਂ ਗੱਲ ਕਰੀਏ, ਆਪਾਂ ਕਹਿ ਸਕਦੇ ਵੈਸੇ ਤਾਂ ਪਿਛਲੇ 5 ਸਾਲਾਂ ਤੋਂ ਇਲੈਕਟ੍ਰਿਕ ਵਹੀਕਲਸ ਇਸ ਕੰਟਰੀ ਦੇ ਵਿੱਚ ਹੈਗੇ ਆ, ਪਰ ਇਲੈਕਟ੍ਰੀਕਲ ਵਹੀਕਲਸ ਦਾ ਸਰਕਾਰ ਵੱਲੋਂ ਇੱਕ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਆ ਪ੍ਰੈਸ਼ਰ ਆ ਕਿ ਜਲਦ ਤੋਂ ਜਲਦ ਜਿਹੜੇ ਸਾਰੇ ਵਹੀਕਲਸ ਪੂਰੇ UK ਦੇ ਵਿੱਚ ਉਹ ਇਲੈਕਟ੍ਰਿਕ ਹੋਣ। ਸੋ ਉਸ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਪਰ ਪਹਿਲਾਂ ਜੇ ਆਪਾਂ ਗੱਲ ਕਰੀਏ, ਆਪਾਂ ਸ਼ੁਰੂਆਤ ਇਸ ਦੇ ਨਾਲ ਕਰਦੇ ਕਿ ਜੇ UK ਦੇ ਵਿੱਚ ਇਸ ਸਮੇਂ ਜੇ ਆਪਾਂ ਗੱਲ ਕਰੀਏ ਵਾਰਨਿੰਗਸ ਇਸ਼ੂ ਹੋਇਆ, ਕਿਉਂਕਿ ਐਕਸਟ੍ਰੀਮ ਕੈਥਰੀਨ ਆਪਾਂ ਕਹਿ ਸਕਦੇ ਆ ਅੱਜ ਤੋਂ ਸ਼ੁਰੂ ਹੋ ਰਿਹਾ ਹੈ, ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਮੈਟ ਆਫਿਸ ਵੱਲੋਂ ਕਿ ਬਹੁਤ ਜ਼ਿਆਦਾ ਜਿਹੜੇ ਹਵਾ ਕਾਫੀ ਤੇਜ਼ੀ ਦੇ ਨਾਲ ਉਹ ਵਗੂਗੇ ਅਤੇ ਵੱਖਰੇ UK ਦੇ ਪਾਰਟਸ ਦੇ ਵਿੱਚ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਨੁਕਸਾਨ ਹੋ ਸਕਦਾ ਆ। ਉਹਨਾਂ ਨੇ ਇਹ ਕਿਹਾ ਕਿ 50 ਮਾਈਲਸ ਪਰ ਆਵਰ ਤੋਂ ਲੈ ਕੇ 70 ਮਾਈਲਸ ਪਰ ਆਵਰ ਤੱਕ ਜਿਹੜੇ ਹਵਾ ਦੇ ਜਿਹੜੇ ਵਿੰਡ ਰੇਟ ਆ ਆਪਾਂ ਕਹਿ ਸਕਦੇ ਉਹ ਇਸ ਆਪਾਂ ਕਹਿ ਸਕਦੇ ਮਾਈਲਸ ਪਰ ਆਵਰ ਦੇ ਰੇਟ ਤੱਕ ਹੋਊਗੇ। ਸੋ ਜੇ ਆਪਾਂ ਗੱਲ ਕਰੀਏ, ਹੋ ਸਕਦਾ ਕਿ ਕਈ ਲੋਕਾਂ ਨੂੰ ਜਿਹੜਾ ਪਰੇਸ਼ਾਨੀ ਇਸ ਵਿੰਡਸ ਦੇ ਕਰਕੇ ਆਉਣ, ਕਿਉਂਕਿ ਜੇ ਆਪਾਂ ਗੱਲ ਕਰੀਏ ਜਿਹੜੇ ਵਿੰਡਸ ਆ ਮੈਟ ਆਫਿਸ ਵੱਲੋਂ ਇਹ ਦੱਸਿਆ ਗਿਆ ਆ ਕਿ ਜਿਹੜੇ ਵਿੰਡਸ ਆ ਰਹੇ ਆ ਇੱਧਰ UK ਵੱਲ, ਇਹ ਆ ਰਹੇ ਆ ਆਪਾਂ ਕਹਿ ਸਕਦੇ ਜਿਹੜੇ ਵਾਰਮ ਕੰਟੀਨੈਂਟਸ ਆ, ਸੋ ਉਹਨਾਂ ਦਾ ਜਿਹੜਾ ਹਵਾ ਉਹ ਇੱਧਰ ਨੂੰ ਆ ਰਿਹਾ, ਜਿਸ ਦੇ ਨਾਲ ਆਪਾਂ ਕਹਿ ਸਕਦੇ ਉਹਨਾਂ ਨੇ ਇਹ ਕਿਹਾ ਕਿ ਕੁਝ ਕੁ UK ਦੀ ਜਗ੍ਹਾ ਦੇ ਵਿੱਚ ਜਿਹੜਾ ਅੱਜ ਕਾਫੀ ਗਰਮੀ ਵੀ ਹੋ ਸਕਦਾ ਹੈ। ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਇਹ ਕਿਹਾ ਕਿ ਕਈ ਇਲਾਕਿਆਂ ਦੇ ਵਿੱਚ 22 ਡਿਗਰੀਜ਼ ਤੱਕ ਜਿਹੜਾ ਉਹ ਟੈਂਪਰੇਚਰ ਉਹ ਪਹੁੰਚ ਸਕਦਾ ਹੋਊਗਾ। ਸੋ ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਇਹ ਦੱਸਿਆ ਕਿ ਜਿਹੜਾ ਇਹ ਵਿੰਡਸ ਆ, ਕਿਉਂਕਿ ਉਹਨਾਂ ਨੇ ਇਹ ਕਿਹਾ ਕਿ ਇਹ ਆਮ ਚੀਜ਼ ਨਹੀਂ ਹੈਗੀ ਕਿ ਜਿਹੜੇ ਵਿੰਡਸ ਆ ਉਹ ਗਰਮ ਟੈਂਪਰੇਚਰ ਉਹ ਇੱਧਰ ਨੂੰ ਲੈ ਕੇ ਆਉਣ। ਸੋ ਉਹਨਾਂ ਨੇ ਇਹ ਦੱਸਿਆ ਮੈਟ ਆਫਿਸ ਨੇ, ਕਿਉਂਕਿ ਉਹਨਾਂ ਨੇ ਕਾਫੀ ਵਾਰਨਿੰਗਸ ਪੂਰੇ UK ਦੇ ਵਿੱਚ ਇਸ਼ੂ ਕੀਤੇ ਗਏ ਆ, ਕਿਉਂਕਿ ਉਹਨਾਂ ਨੇ ਇਹ ਕਿਹਾ ਕਿ ਇਹ ਸਟੋਰਮ ਦੇ ਨਾਲ ਕਾਫੀ ਨੁਕਸਾਨ ਹੋ ਸਕਦਾ ਆ। ਪਰ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਕਿ ਸ਼ੁਰੂਆਤ ਦੇ ਵਿੱਚ ਕਿ ਸਾਡੇ ਨਾਲ ਇੱਕ ਸਪੈਸ਼ਲ ਗੈਸਟ ਆਏ ਹੋਏ ਆ। ਸੋ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ ਲਖਵਿੰਦਰ ਸਿੰਘ ਜੀ ਦਾ, ਜਿਹੜੇ ਆਏ ਆ ਮਾਈ ਇਲੈਕਟ੍ਰੀਕਲ ਵਹੀਕਲਸ ਵੱਲੋਂ। ਸੋ ਉਹਨਾਂ ਨੇ ਜਿਹੜੀ ਇਲੈਕਟ੍ਰੀਕਲ ਵਹੀਕਲਸ ਬਾਰੇ ਉਹਨਾਂ ਨੇ ਸਾਨੂੰ ਅੱਜ ਜਾਣਕਾਰੀ ਦੇਣੀ ਆ। ਪਹਿਲਾਂ ਆਪਾਂ ਕਰਦੇ ਹਾਂ ਉਹਨਾਂ ਦਾ ਸਵਾਗਤ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਗੁੱਡ ਮਾਰਨਿੰਗ। ਸੋ ਜੇ ਆਪਾਂ ਗੱਲ ਕਰੀਏ, ਥੈਂਕ ਯੂ ਫॉर ਕਮਿੰਗ ਇਨ ਟੁਡੇ। ਥੈਂਕ ਯੂ ਤੁਸੀਂ ਸਟੂਡੀਓ ਦੇ ਵਿੱਚ ਆਏ, ਇੱਥੇ ਪਹੁੰਚੇ ਆ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦੇਣ ਲਈ। ਸੋ ਪਹਿਲਾਂ I would like to ask you, so currently you're with My Electrical Vehicles. That's right. And you used to be a director of DPD. ਤੁਸੀਂ ਪਹਿਲਾਂ DPD ਦੇ ਡਾਇਰੈਕਟਰ ਹੁੰਦੇ ਸੀ। ਹਾਂਜੀ। ਸੋ ਤੁਸੀਂ ਆਪਣੇ ਬਾਰੇ ਥੋੜੀ ਜਾਣਕਾਰੀ ਦੇ ਸਕਦੇ ਹੋ? Yeah, sure. Good morning to our viewers and thanks for having me. ਅੱਛਾ ਜੀ, ਇੱਦਾਂ ਨਾ ਜਿਹੜੀ ਮੇਰੀ ਹਿਸਟਰੀ ਸੀ 30 ਸਾਲ ਚੋਂ ਟਰਾਂਸਪੋਰਟ ਦੀ ਸੀਗੀ। ਹਾਂਜੀ। ਤਾਂ ਪਹਿਲਾਂ ਲਿੰਕਸ 'ਚ, ਫਿਰ ਹੇਜ਼, ਆਪਣਾ ਬਿਜ਼ਨਸ ਵੀ ਚਲਾਇਆ 2 ਸਾਲ। ਹਾਂਜੀ। ਫਿਰ DPD ਦਾ ਡਾਇਰੈਕਟਰ 21 ਸਾਲ DPD ਦਾ ਡਾਇਰੈਕਟਰ ਆ ਮੈਂ। ਹਾਂਜੀ। UK ਤਾਂ ਸਾਰਾ UK ਦਾ। ਹਾਂਜੀ। ਤਾਂ ਇੱਥੇ ਤੁਹਾਡੇ ਕੋਲ ਹੀ ਹੈਗੀ ਹੈ ਨਾ DPD ਇੱਥੇ ਵੀ। ਹਾਂਜੀ। ਤਾਂ ਕਰਕੇ ਫਿਰ ਹੁਣ ਮੈਂ 2 ਸਾਲ ਤੋਂ ਪਹਿਲਾਂ ਬਿਜ਼ਨਸ ਲੱਭ ਰਿਹਾ ਸੀ। ਫਿਰ ਮੈਂ ਮਾਈ ਇਲੈਕਟ੍ਰਿਕ ਵਹੀਕਲ, ਬਿਜਲੀ ਦੀ ਗੱਡੀਆਂ ਇਸ ਵੇਲੇ ਕਾਫੀ ਡਿਮਾਂਡ ਹੈਗੀ ਆ। ਫਿਰ ਮੈਂ ਕੰਪਨੀ ਜੁਆਇਨ ਕੀਤੀ ਹੈਗੀ ਆ ਮਾਈ ਇਲੈਕਟ੍ਰਿਕ ਵਹੀਕਲ MEV, which stands for। ਔਰ ਇਹਨਾਂ ਦੀ ਕੰਪਨੀ ਜਿਹੜੀ ਹੈਗੀ ਆ, ਵੈਨਾਂ ਵੀ ਹੈਗੀਆਂ, ਪਿਕਅਪ ਵੀ ਹੈਗੀ ਆ, ਕਾਰਾਂ ਵੀ ਹੈਗੀਆਂ ਆ। ਸੋ ਤਾਂ ਕਰਕੇ ਕਾਫੀ ਡਿਮਾਂਡ ਹੈਗੀ ਆ। ਜਦੋਂ ਤੁਸੀਂ ਪਹਿਲਾਂ ਦੱਸਿਆ ਨਾ ਵੀਅਰਸ ਨੂੰ, ਡਿਮਾਂਡ ਵੀ ਹੈਗੀ ਆ, ਗਵਰਨਮੈਂਟਸ ਅੰਡਰ ਪ੍ਰੈਸ਼ਰ and it's good for the environment. So ਕਾਫੀ ਚੀਜ਼ਾਂ ਹੈਗੀਆਂ, ਪਰ ਸਾਡੇ ਵੀਅਰਸ ਨੂੰ, ਸਾਡੇ ਬਜ਼ੁਰਗਾਂ ਨੂੰ ਵੀ ਨਵੇਂ ਬਿਜ਼ਨਸ ਤੋਂ ਵੀ, ਕਿਉਂਕਿ ਨਵੀਂ ਇਹ ਹੈਗੀ ਨਾ ਜਾਣਕਾਰੀ, ਕਈਆਂ ਬੰਦੇ ਨੂੰ ਪਤਾ ਨਹੀਂ ਹੈਗਾ ਕੀ ਹੈਗੀ, ਕਿੱਦਾਂ ਚਾਰਜ ਕਰਦੇ, ਤਾਂ ਉਹਦਾ ਕੀ ਹੈਗਾ ਆ। ਮੈਨੂੰ ਲੱਗਦਾ ਉਹਨਾਂ ਨੇ ਗਵਰਨਮੈਂਟ ਉਹਨਾਂ ਨੇ ਇਹ ਕਿਹਾ ਸੀ ਕਿ 2050, ਪਹਿਲਾਂ ਮੈਨੂੰ ਲੱਗਦਾ 2030 ਸੀ, ਉਹਨਾਂ ਨੇ ਕਈ ਸਾਲ ਪਹਿਲਾਂ ਕਿਹਾ ਸੀ ਕਿ 2030 ਤੱਕ ਜਿਹੜੇ ਸਾਰੀਆਂ ਗੱਡੀਆਂ ਆ ਉਹ ਇਲੈਕਟ੍ਰਿਕ ਹੋਣੀਆਂ ਚਾਹੀਦੀਆਂ, ਅਤੇ ਜਿਹੜੇ ਪੈਟਰੋਲ ਦੀ ਗੱਡੀਆਂ ਆ ਉਹਨਾਂ ਨੂੰ ਵੀ ਉਹਨਾਂ ਨੇ ਇੱਕ ਪੁਆਇੰਟ 'ਤੇ ਕੱਟ ਆਫ ਕਰ ਦੇਣਾ ਆ। ਮੈਨੂੰ ਲੱਗਦਾ ਕੋਵਿਡ ਕਰਕੇ ਉਹਨਾਂ ਨੇ ਜਿਹੜਾ ਉਹ ਸਮਾਂ ਵੀ ਕੈਨ ਸੇ ਲਿਵਿੰਗ ਕ੍ਰਾਈਸਿਸ ਕਰਕੇ ਉਹਨਾਂ ਨੇ ਥੋੜ੍ਹਾ ਐਕਸਟੈਂਡ ਕਰ ਦਿੱਤਾ।
ਸੋ ਜੇ ਆਪਾਂ ਗੱਲ ਕਰੀਏ ਇਲੈਕਟ੍ਰੀਕਲ ਵਹੀਕਲਸ ਦੀ, ਜੇ ਆਪਾਂ ਗੱਲ ਕਰੀਏ, ਆਪਾਂ ਇਸ ਬਾਰੇ ਘੱਟ ਗੱਲ ਕਰਦੇ ਹੁੰਦੇ, ਪਰ ਇਹਦਾ ਜਿਹੜਾ ਡਿਮਾਂਡ ਉਹ ਦਿਨੋਂ ਦਿਨ ਸਰਕਾਰ ਵੱਲੋਂ ਵੱਧ ਰਿਹਾ, ਕਿਉਂਕਿ ਜੇ ਆਪਾਂ ਗਲੋਬਲ ਵਾਰਮਿੰਗ ਦੀ ਗੱਲ ਕਰੀਏ, ਜਿਹੜੇ ਨੋਰਮਲ ਗੱਡੀਆਂ ਜਾਂ ਜਿਹੜੇ ਪੈਟਰੋਲ ਤੇ ਡੀਜ਼ਲ ਦੇ ਨਾਲ ਚੱਲਦੇ ਹੁੰਦੇ ਆ, ਉਹ ਕਾਫੀ ਵਾਤਾਵਰਣ ਲਈ ਉਹ ਕਾਫੀ ਨੁਕਸਾਨ ਉਹ ਪਹੁੰਚਾਉਂਦੇ ਹੁੰਦੇ ਆ। ਸੋ ਇਸ ਕਰਕੇ ਸਰਕਾਰ ਜੇ ਆਪਾਂ G20 ਦੀ ਗੱਲ ਕਰੀਏ, G20 ਦੇ ਸਮਿਟ ਵਿੱਚ ਵੀ ਇਹ ਗੱਲਾਂ ਕੀਤੀਆਂ ਜਾਂਦੀਆਂ ਹੁੰਦੀਆਂ ਗੱਡੀਆਂ ਬਾਰੇ, ਜਾਂ ਆਪਾਂ ਕਿੱਦਾਂ ਜਿਹੜਾ ਵਾਤਾਵਰਣ ਨੂੰ ਬਚਾ ਕੇ ਰੱਖਣਾ, ਕਿੱਦਾਂ ਆਪਾਂ ਵਾਤਾਵਰਣ ਨੂੰ ਨੁਕਸਾਨ ਤੋਂ ਬਚਾ ਕੇ ਰੱਖਣਾ, ਤਾਂ ਕਿ ਜਿਹੜਾ ਵਾਤਾਵਰਣ ਆ ਉਹ ਹਮੇਸ਼ਾ ਖੁਸ਼ਹਾਲ ਰਹੇ ਤੇ ਹੈਲਥੀ ਰਹੇ। ਸੋ ਇਸ ਦੇ ਵਿੱਚ ਪਹਿਲਾਂ ਆਪਾਂ ਲਖਵਿੰਦਰ ਸਿੰਘ ਜੀ, ਆਈ ਵੁੱਡ ਲਾਈਕ ਟੂ ਆਸਕ ਯੂ ਕਿ ਜਿਹੜਾ ਤੁਹਾਡਾ ਕਰੀਅਰ ਆ, ਜੇ ਆਪਾਂ ਗੱਲ ਕਰੀਏ, ਤੁਸੀਂ ਟਰਾਂਸਪੋਰਟ ਦੀ ਇੰਡਸਟਰੀ, ਤੁਸੀਂ ਕਿਹਾ 30 ਸਾਲਾਂ ਤੋਂ ਤੁਸੀਂ ਟਰਾਂਸਪੋਰਟ ਦੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਪਏ ਆ। ਜੇ ਆਪਾਂ 30 ਸਾਲਾਂ ਦੀ ਗੱਲ ਕਰੀਏ, ਇਟਸ ਅ ਵੈਰੀ ਲੌਂਗ ਟਾਈਮ। ਸੋ ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਕਿ ਤੁਹਾਡਾ ਕਰੀਅਰ ਕਿੱਥੋਂ ਸ਼ੁਰੂ ਹੋਇਆ? ਹਾਊ ਡਿਡ ਯੂ ਗੈਟ ਇਨਟੂ ਦ ਟਰਾਂਸਪੋਰਟ ਇੰਡਸਟਰੀ? ਕਰੀਅਰ ਪਹਿਲਾਂ ਤਾਂ ਹੈਗਾ, ਸਾਰੀ ਫੈਮਿਲੀ ਪਹਿਲਾਂ ਟਰਾਂਸਪੋਰਟ ਇੰਡੀਆ ਜੀ, ਸਾਰੇ ਟਰਾਂਸਪੋਰਟ ਦੇ ਸੀਗੇ, ਅਸੀਂ ਟਰਾਂਸਪੋਰਟ ਕਹਿੰਦੇ ਆ ਸਾਨੂੰ। ਐਂਡ ਉੱਦਾਂ ਵੀ ਕਾਰਾਂ ਤਾਂ ਪਹਿਲਾਂ ਹੀ ਸ਼ੌਕ ਸੀਗਾ, ਫਿਰ ਟਰਾਂਸਪੋਰਟ ਤਾਂ ਨੈਚੁਰਲੀ ਬੰਦਾ ਹੌਲੀ ਹੌਲੀ ਸਟਾਰਟ ਕਰਦਾ ਆਪਣਾ ਕਰੀਅਰ। ਏਦਾਂ ਹੀ ਫਿਰ ਕਰਦੇ ਕਰਦੇ, ਬਿਕਾਜ਼ ਆਈ ਲਾਈਕ ਟੂ ਲਰਨ, ਆਮ ਅ ਕੁਇਕ ਲਰਨਰ, ਤਾਂ ਬਾਕੀ ਵੀ ਜਿਹੜੀ ਗੱਡੀਆਂ ਬਾਰੇ ਹੁੰਦਾ ਕਾਫੀ ਐਕਸਾਈਟਿੰਗ ਹੁੰਦੀ ਹੈ ਨਾ, ਹੈਗੀ ਆ, ਤਾਂ ਕਰਕੇ ਪਾਸਲਾਨ ਤੋਂ ਸਟਾਰਟ ਹੋਏ ਸੀਗੇ ਕੰਪਨੀ ਕੋਲ ਲਿੰਕਸ ਐਕਸਪ੍ਰੈਸ ਪਹਿਲਾਂ, ਹੁਣ UPS ਬਣ ਗਈ ਹੈਗੀ ਆ, ਫਿਰ ਹੇਜ਼ ਐਕਸਪ੍ਰੈਸ, ਤਾਂ ਫਿਰ ਜਿਹੜੀ ਪਾਸਲਾ ਦੀ ਕੰਪਨੀ ਆ, ਇਟਸ ਅ ਸਮੂਲ ਵਰਲਡ, ਤਾਂ ਜਿਹੜੀ ਪਾਸਲਾ ਦੀ ਕੰਪਨੀ ਹੌਲੀ ਹੌਲੀ ਸਿੱਖਦਾ ਬੰਦਾ, ਫਿਰ ਪਹਿਲਾਂ ਫਿਰ ਮੈਂ ਡੀਪਲੀ ਐਸੋਸੀਏਟ ਡਾਇਰੈਕਟਰ ਬਣਿਆ, ਫਿਰ ਪਹਿਲਾਂ ਉਹ ਤੋਂ ਹੈਡ ਬਣਿਆ, ਹੌਲੀ ਹੌਲੀ ਰੈਂਕਸ ਕਰਕੇ ਬੰਦਾ ਫਿਰ ਤਰੱਕੀ ਦਾ ਕਰਦਾ ਹੀ ਹੈਗਾ ਆ। ਤਾਂ ਕਰਕੇ ਇਟਸ ਕੁਆਇਟ ਐਕਸਾਈਟਿੰਗ। ਤਾਂ ਜਿਹੜਾ ਟਰਾਂਸਪੋਰਟ ਦਾ ਹੁੰਦਾ ਕੰਮ, ਉਹ ਨਵ ਇੱਕ ਦਿਨ ਕੋਈ ਸੇਮ ਨਹੀਂ ਹੁੰਦਾ ਹੈਗਾ, ਕਦੇ ਕੋਈ ਚੈਲੰਜਿਸ ਵਿਦ ਮੋਟਰਵੇਜ਼, ਵੈਦਰ ਤੁਸੀਂ ਦੱਸ ਕੇ ਹੈਗੇ ਆ, so ਕਾਫੀ challenges ਹੁੰਦੇ ਆ, ਪਰ it's been a very exciting career. Yeah, definitely. If we talk about the transport industry, ਜੇ ਆਪਾਂ ਟਰਾਂਸਪੋਰਟ ਇੰਡਸਟਰੀ ਦੀ ਗੱਲ ਕਰੀਏ UK ਦੇ ਵਿੱਚ, it's a very big industry ਜੇ ਆਪਾਂ ਗੱਲ ਕਰੀ। ਸੋ ਜੇ ਆਪਾਂ ਗੱਲ ਕਰੀਏ UK ਦੇ ਵਿੱਚ ਜੋ ਸਾਨੂੰ ਸਮਾਨ ਆਉਂਦਾ, ਜਿਹੜੇ ਹੋਰ ਕੰਟਰੀਜ਼ ਦੇ ਵੱਲੋਂ ਇੱਥੇ ਆਉਂਦਾ, ਟਰਾਂਸਪੋਰਟ ਇੰਡਸਟਰੀ ਉਹਦੇ ਵਿੱਚ ਉਹ 'ਚੋਂ ਦੀ ਜਿਹੜੀ ਲੋੜ ਹੁੰਦੀ ਆ, ਤੇ ਇੱਥੋਂ ਇੱਥੇ ਵੀ ਜੋ ਹੈਗਾ, ਸੋ ਐਨੀਥਿੰਗ ਇੱਥੇ ਜਿਹੜਾ ਮੈਨੂਫੈਕਚਰ ਹੁੰਦਾ ਉਹ ਵੀ ਹੋਰ ਬਾਕੀ ਹੋਰ ਦੇਸ਼ਾਂ ਵਿੱਚ ਪਹੁੰਚਾਉਣ ਲਈ ਟਰਾਂਸਪੋਰਟ ਇੰਡਸਟਰੀ ਦੀ ਲੋੜ ਪੈਂਦੀ ਹੁੰਦੀ। ਟੋਕ ਅਬਾਊਟ ਜਿਹੜੇ ਵੱਡੇ ਸੁਪਰ ਮਾਰਕੀਟਸ ਆ, ਜਿਹਦੇ 'ਚ ਖਾਣਾ ਹੁੰਦਾ ਆ, ਉਹ ਚੀਜ਼ਾਂ ਇੰਪੋਰਟ ਐਕਸਪੋਰਟ ਕਰਨ ਲਈ। ਸੋ ਟਰਾਂਸਪੋਰਟ ਇੰਡਸਟਰੀ ਇੱਕ ਬਹੁਤ ਵੱਡੀ ਇੰਡਸਟਰੀ ਆ। ਜੇ ਆਪਾਂ ਗੱਲ ਕਰੀਏ, ਈਵਨ ਆਫਟਰ ਬ੍ਰੈਕਸਿਟ ਆਪਾਂ ਦੇਖਿਆ ਕਿ ਟਰਾਂਸਪੋਰਟ ਇੰਡਸਟਰੀ 'ਤੇ ਕਾਫੀ ਆਪਾਂ ਕਹਿ ਸਕਦੇ ਪ੍ਰੈਸ਼ਰ ਪਿਆ, ਜਦੋਂ ਓਬਵੀਅਸਲੀ ਉਹਨਾਂ ਨੇ ਜਿਹੜੇ ਵੀਜ਼ਾਸ ਆ ਯੂਰਪੀਅਨ ਵਰਕਰਸ ਲਈ ਉਹਨਾਂ ਨੇ ਬੰਦ ਕਰ ਦਿੱਤਾ, ਕਿਉਂਕਿ ਮੈਜੋਰਿਟੀ ਟਰਾਂਸਪੋਰਟ ਇੰਡਸਟਰੀ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਸੀ, ਦੇ ਵਰ ਪਾਰਟ ਆਫ ਦ ਅਦਰ ਯੂਰਪੀਅਨ ਕੰਟਰੀਜ਼। ਸੋ ਇੱਥੇ ਜੇ ਆਪਾਂ ਗੱਲ ਕਰੀਏ, ਸੋ ਜਦੋਂ ਤੁਸੀਂ ਟਰਾਂਸਪੋਰਟ ਇੰਡਸਟਰੀ ਦੇ ਵਿੱਚ ਆਏ, ਸੋ ਇਜ਼ ਦਿਸ ਆਲ ਥਰੂ ਐਕਸਪੀਰੀਅੰਸ, ਉਹ ਵੁੱਡ ਯੂ ਸੇ ਕਿ ਤੁਸੀਂ ਕੋਈ ਡਿਗਰੀ ਵੀ ਕੀਤਾ ਸੀ? No, it's all going through the ranks. ਮੈਂ ਕਾਫੀ junior position ਤੋਂ start ਕੀਤੀ ਸੀ ਆਪਣਾ ਕੰਮ, ਹੌਲੀ ਬੰਦਾ ਸਿੱਖੀ ਜਾਂਦਾ ਵੀ ਕੀ ਹੈਗਾ। At what age did you enter, would you say? I was probably the age of 16 and a half, believe it or not. Wow. So 16 ਸਾਲ ਦਾ ਇਹੀ ਕੰਮ ਮੈਂ ਕਰਦਾ ਹਾਂ, ਫਿਰ ਬੰਦਾ ਐਕਸਪੀਰੀਅੰਸ ਤਾਂ ਵਧੀ ਜਾਂਦਾ ਹੈਗਾ ਆ। ਤਾਂ ਜਿਹੜੇ ਆਪਣੀ ਤੁਸੀਂ ਗੱਲ ਕੀਤੀ ਨਾ ਟਰਾਂਸਪੋਰਟ ਦੀ, it is very a complex. Brexit for example, ਅਸੀਂ ਗਵਰਨਮੈਂਟ ਦੇ ਨਾਲ ਕੰਮ ਕੀਤਾ ਵੀ ਜਿਹੜੇ ਬਾਰਡਰ ਕੰਟਰੋਲ ਹੁੰਦੇ ਆ ਕਿੱਦਾਂ ਹੋਣੀ ਆ, VAT ਟੈਕਸ ਕਿੱਦਾਂ ਕਲੀਅਰ ਹੁੰਦੇ ਆ, ਇਹ ਸਾਰੇ ਨਵੀਂ ਚੀਜ਼ ਸਾਰਿਆਂ ਲਈ, ਕਿਉਂਕਿ ਇਹ ਅੱਗੇ ਨਹੀਂ ਕਦੇ ਹੋ ਚੁੱਕਾ, ਇਸ ਹਿਸਟਰੀ। ਸੋ ਫਿਰ ਜਿਹੜੇ ਬਾਰਡਰ ਕੰਟਰੋਲ ਕਰਨੇ ਆ, ਕਸਟਮ ਕਰਨੇ ਹੈਗੇ ਆ, ਡਰਾਈ ਰਨ ਕਰਨੀ ਹੈਗੀ ਆ, ਸੋ ਵੀ ਹੈਡ ਟੂ ਵਰਕ ਵਿਦ ਦ ਗਵਰਨਮੈਂਟ ਕੁਆਇਟ very closely. ਤਾਂ ਕਰਕੇ ਉਹਦੇ ਨਾਲ ਜਿਹੜਾ ਬੰਦਾ ਪਹਿਲਾਂ ਕੰਮ ਸਿੱਖਿਆ ਹੁੰਦਾ ਆ, ਆਪ ਹੱਥੀਂ ਕੀਤਾ ਹੁੰਦਾ ਆ, ਇਟਸ ਈਜ਼ੀਅਰ, ਕਿਉਂਕਿ ਤੁਹਾਨੂੰ ਪਤਾ ਹੁੰਦਾ ਥੱਲੇ ਤੋਂ ਲੈ ਕੇ ਉੱਤੇ ਦੀ ਸਾਨੂੰ ਡਰਾਈਵਰ ਵੀ ਕੀ ਚਾਹੀਦਾ ਹੈਗਾ ਆ, ਮੈਨੇਜਮੈਂਟ ਕੀ ਚਾਹੀਦੀ ਹੈਗੀ, ਪ੍ਰੋਫਿਟ। ਹੁਣ ਦੇਖੋ ਨਾ, Amazon ਤੁਸੀਂ ਗੱਲ ਕੀਤੀ ਹੈਗੀ ਆ, everything comes to your door, Deliveroo, all these companies, Gusto, ਜਦੋਂ ਲੋਕਡਾਊਨ ਹੋਇਆ ਸੀਗਾ, ਬ੍ਰੈਕਸਿਟ ਬਾਅਦ ਵਿੱਚ ਕੋਵਿਡ ਹੋਇਆ ਸੀਗਾ, ਤਾਂ ਦੇਖੋ ਜਿਹੜੀ ਡਿਲੀਵਰੀ ਸੀ, ਜਿਹੜੀ ਪਾਰਸਲ ਇੰਡਸਟਰੀ, ਜਿੱਦਾਂ there was the 4th emergency service 999, ਕਿਉਂਕਿ ਸਾਨੂੰ ਐਗਜ਼ੈਂਪਟ ਸੀਗੀ, ਅਸੀਂ ਜਿੱਥੇ ਮਰਜ਼ੀ ਜਾ ਸਕਦੇ ਸੀ, ਲੋਕਾਂ ਨੇ ਖਾਣਾ ਵੀ ਦੇਣਾ ਹੈਗਾ ਆ, ਤਾਂ ਲੋਕੀ ਘਰੋਂ ਕੰਮ ਕਰਨ ਲੱਗ ਪਏ, ਕੰਪਿਊਟਰ ਲੈਣੇ ਸੀਗੇ, ਡੈਸਕ ਲੈਣੇ ਹੈਗੇ ਆ, so there was a lot of demand in terms of innovation. ਘਰੋਂ ਕੰਮ ਕੀਤਾ, ਪਹਿਲਾਂ ਤਾਂ ਸੋਚਿਆ ਵੀ ਕੰਮ ਸਾਡਾ ਘੱਟ ਜਾਣਾ, ਪਰ we went from or DPD did, from 1 billion to 2 billion turnover within a year and a half. So to adapt that very quickly, supermarket ਜਿਹੜੀਆਂ ਸੀਗੀਆਂ ਉਹ ਵੀ ਅਡੈਪਟ ਕੀਤਾ ਉਹਨਾਂ ਨੇ, ਫੂਡ ਬਾਕਸਿਸ ਬਣਾਏ, ਮਾਰਕਸ ਸਪੈਂਸਰਸ, ਹੋਰ ਬੜੀਆਂ ਕੰਪਨੀਆਂ ਸੀਗੀਆਂ, Asda,
ਉਹਨਾਂ ਨੇ ਸਟੈਂਡ ਬਾਕਸ ਕਰ ਦਿੱਤੇ ਵੀ ਘਰ ਪਹੁੰਚਾਉਣਾ ਖਾਣ ਨੂੰ ਲੋਕ ਘਰ ਬਣਾ ਸਕਦੇ ਹੈਗੇ ਨਹੀਂ ਬਾਹਰ ਜਾ ਸਕਦੇ ਆ people vulnerable so there was lots of events from that point of view. No, that's really good. I think one thing Lakwinder Singh ji ek ਗੱਲ ਹੈ I think experience really matters. I think sometimes we have a bit of a stereotype ਜਿਹੜਾ ਅਸੀਂ ਇਹ ਸੋਚਦੇ ਹੁੰਦੇ ਆ ਕਿ ਪੜ੍ਹ ਕੇ ਕਿਉਂਕਿ ਪੜ੍ਹਾਈ ਜ਼ਰੂਰੀ ਆ I would say it's important to have education but what is more important is skill and ਆਪਾਂ ਕਹਿ ਸਕਦੇ experience. So if anyone in life, it's not like as if someone just does a qualification or someone will just straight away jump to sub to highest position tak ਉਹਦੇ ਲਈ ਵੀ you have to work your way up. ਕੋਈ ਵੀ industry ਹੋਵੇ any type of work you'll always have to work your way up no matter whatever qualification you have because in reality what matters is the experience and the skill you have ਕਿਉਂਕਿ ਹੋ ਸਕਦਾ ਕਿ ਸਾਡੇ ਕੋਲ ਜਿਹੜਾ ਕੋਈ ਡਿਗਰੀ ਹੋਵੇ ਪਰ ਉਹਦਾ ਜਿਹੜਾ ਐਕਚੁਅਲ ਦੇ ਵਿੱਚ we don't know the skill we don't know ਉਸ job ਦੇ ਵਿੱਚ ਕੀ required ਹੈ ਤੇ ਨਾਲ ਦੀ ਨਾਲ when you're working in a business it's completely different if we talk about it. So I think you've done very, very well for yourself, I would say. I think being a director for DPD is not a small thing, so I would obviously, you know, like to praise you for that. But Teje Pagal ki transport industry, we've kind of spoken about what the struggles that had come during COVID, but at the moment, how is the transport industry looking? Has it affected the business? Obviously with COVID, you know, being stopped with the living crisis, any new rules or what the government's trying to impose, even if that's on electric vehicles? Well, we're all under pressure to reduce carbon and be carbon neutral. So electric vehicles are the new thing in terms of what needs to be done. Government will be under pressure, but you know, going back to it, baad ch gall karde hain, but you know, you said about the career kidda hega hai meri daughter oh lawyer banni chahndi hegi hai ਹਾਂਜੀ ਪਰ ਮੈਂ ਕਿ equally being streetwise ਉਹ ਵੀ equally ਹੈਗਾ ਕਿਉਂਕਿ ਇਹ ਲੋਕੀ ਪੜ੍ਹਾਈ ਕਰਦੇ ਡਿਗਰੀ ਕਰਦੇ ਆ ਸਾਰੇ ਬੰਦੇ ਤਕਰੀਬਨ ਜਿਹੜੇ ਮੇਰੇ ਤੋਂ ਜਿੱਦਾਂ ਮਿਡਲ ਮੈਨੇਜਮੈਂਟ ਥੱਲੇ ਸੀਗੀ ਸਾਰੇ ਕਹਿੰਦੇ ਡਿਗਰੀ ਚਾਹੀਦੀ ਆ ਰਾਈਟ I was a little bit different ਕਿਉਂਕਿ ਮੈਂ ਵਿੱਚੋਂ ਤਰੱਕੀ ਕੀਤੀ ਆ so I look at the individual ਕਿਉਂਕਿ ਇਹ ਨਹੀਂ ਹੁੰਦੀ ਵੀ ਡਿਗਰੀ ਆਪਾਂ ਕਰ ਲਈ ਤਾਂ ਜੋਬ ਮਿਲ ਗਈ ਆ ਕਈ ਬੰਦੇ ਬਿੱਲੇ ਵੀ ਬੈਠੇ ਹੈਗੇ ਆ ਇਸ ਵੇਲੇ ਯੂ ਨੋ ਪਰ ਇਹ ਗੱਲ ਹੁੰਦੀ ਹੈ streetwise and understanding ਜੇ ਤੁਹਾਡੇ ਕੋਲ ਲਾਈਫ ਸਕਿੱਲਸ ਨਹੀਂ ਹੈਗੇ ਉਹ then just having a degree alone doesn't help. It doesn't help. Yeah, definitely. I would say I'm in that boat as well. I did do 1 year degree, but obviously during COVID, because it was getting too much studying from home, I did drop that degree. I just chose to go through the working route, and I would say I'm that lucky because the stereotype is this: if you don't have a degree, you can't get a job or you can't get into a good position. But actually, I would say starting from the bottom has actually helped me. I've moved my next position up. But I think degrees are important as well in some jobs. But the way we've come forward, the way we can say the world is developing, degrees are important in some jobs. So let's say, for example, if you'd like to be a doctor, je tusi doctor banna chaਹੁੰਦੇ ਆ, you need a degree for that. ਉਹਦੇ ਤੋਂ ਪੜ੍ਹਾਈ ਚਾਹੀਦੀ ਹੈ. If we talk about law, if we talk about the law industry, so people that are trying to become solicitors and barristers, it is very, very important to have a degree. But I think because of the pressure of study, so let's say doing your basic degree, then doing obviously, you know, the next degree, I think it's master's. Then after that, you have to have another degree and then another qualification so that you can practice to be a solicitor or barrister. Also, which one is very time consuming, and obviously the courses of kafi opare hunde in terms of content wise, in terms of what you have to learn. But second of all, I would say that in that because there's so much pressure on students or people that are trying to get into law, they don't have that time or capacity to actually get the experience. So it's really, really hard, would say. But I think it's very, very important that we do kind of normalize that people can have a successful career without having a degree. But the only difference is if you don't work hard, you won't get it. If you work hard, you will get it. So I would like to ask you. So you spoke about obviously the challenges, transport industry which currently hai. But electric vehicles, bare, would you like to say anything? What's going on currently about? Yeah, electric vehicles are a new innovation for all of us. So and we're at the forefront ਕਿਉਂਕਿ ਇਦਾਂ ਨਹੀਂ ਹੈ ਕਿ 20 ਸਾਲ ਹੋ ਗਏ ਗੱਡੀ ਚੱਲਦੀ ਨੂੰ ਇਹ ਨਵੀਆਂ ਗੱਡੀਆਂ ਹੈਗੀਆਂ ਆ ਤਾਂ ਅਸੀਂ ਸ਼ੋਅ ਵੀ ਕਰਦੇ ਹੈਗੇ ਆ ਤਾਂ ਲੋਕਾਂ ਨੂੰ ਸਮਝਾਉਂਦੇ ਹੈਗੇ ਆ ਵੀ ਗੱਡੀ ਇਲੈਕਟ੍ਰਿਕ ਵਹੀਕਲ ਮਤਲਬ ਕੀ ਹੈਗਾ ਆ ਹਾਂਜੀ ਤਾਂ ਕਰਕੇ ਜਿਹੜੇ ਸ਼ੋਅ ਦਿਖਾਉਂਦੇ ਆ ਉਹ ਐਜੂਕੇਸ਼ਨ ਬੰਦੇ ਦੀ ਹੁੰਦੀ ਆ ਤਾਂ ਕਿੱਦਾਂ ਚਾਰਜ ਕਰਦੇ ਆ ਕਿਉਂਕਿ ਇੱਕ ਲੋਕੀ ਸਾਰੇ ਸੋਚਦੇ ਹੈਗੇ ਵੀ ਜੇ ਗੱਡੀ ਇਲੈਕਟ੍ਰਿਕ ਸਾਨੂੰ ਪਤਾ ਨਹੀਂ ਬਿਜਲੀ ਕੀ ਚਾਰਜ ਚੇਂਜ ਕਰਨਾ ਪੈਣਾ ਨਾ ਹਾਂਜੀ ਤਾਂ ਜਿਹੜੀ ਇਹ ਸਾਡੀ ਇਲੈਕਟ੍ਰਿਕ ਸਾਡੀ ਹੈਗੀ MEV ਇਹ ਤੁਸੀਂ ਘਰ ਡੋਮੈਸਟਿਕ ਪਲੱਗ ਜਿਹਨੂੰ ਕਹਿੰਦੇ 3 ਪਿਨ ਪਲੱਗ ਉਹਨਾਂ ਪਲੱਗ ਕਰਕੇ ਚਾਰਜ ਕਰ ਸਕਦੇ ਆ
ਤੁਹਾਨੂੰ ਹੋਰ ਕੋਈ ਇਨਫਰਾਸਟ੍ਰਕਚਰ ਨਹੀਂ ਚਾਹੀਦਾ ਹੈਗਾ। ਹਾਂਜੀ। ਬਸ ਸਾਡੀ ਗੱਡੀ ਕੇਪੇਬਲ ਆ, ਟਾਈਪ 2 ਵੀ ਕਹਿੰਦੇ ਆ, ਜਦੋਂ ਤੁਸੀਂ ਟੈਸਕੋ ਜਾਂਦੇ ਆ ਜਾਂ ਸ਼ਾਪਿੰਗ ਜਾਂਦੇ ਆ ਜਾਂ ਪਾਰਕਿੰਗ ਕਰਦੇ ਆ, ਤੁਸੀਂ ਉਹ ਜਿਹੜੀ ਗੱਡੀਆਂ ਹੈਗੀਆਂ ਤੁਸੀਂ ਉਹ ਚਾਰਜ ਵੀ ਕਰ ਸਕਦੇ ਉੱਥੇ ਜਾ ਕੇ। ਸੋ ਦੇ ਅਡੈਪਟੇਬਲ ਫॉर ਬੋਥ। ਤਾਂ ਪਹਿਲੀ ਗੱਲ ਤਾਂ ਹੈਗੀ ਕਾਰਬਨ ਨਿਊਟਰਲ ਦੀ ਤੁਸੀਂ ਕਹਿੰਦੇ ਹੈਗੇ ਆ। ਦੂਜੀ ਗੱਲ ਹੈਗੀ ਆ ਪੈਟਰੋਲ ਐਂਡ ਡੀਜ਼ਲ, ਉਹ ਹਮੇਸ਼ਾ ਲਈ ਨਹੀਂ ਰਹਿਣਾ ਹੈਗਾ ਆ। ਵਨ ਡੇ ਇਟ ਵਿਲ ਫਿਨਿਸ਼। ਹਾਂਜੀ। ਤੁਸੀਂ ਕਹਿੰਦੇ ਸੀਗੇ ਵੀ 2030 2050 the main issue is infrastructure। ਜੇ ਸਾਰਿਆਂ ਨੇ ਇਲੈਕਟ੍ਰਿਕ ਕਾਰਾਂ ਪਹਿਲਾਂ ਲੈ ਲਈਆਂ, ਇਸ ਵੇਲੇ ਇਨਫਰਾਸਟ੍ਰਕਚਰ ਨਹੀਂ ਹੈਗਾ ਉਹ। ਹਾਂਜੀ। ਤਾਂ ਹੀ ਕਰਕੇ ਅਸੀਂ ਆਪਣੀ ਡਿਜ਼ਾਈਨ ਕੀਤੀ ਸੀ ਕਾਰ, ਰਾਈਟ। ਉਹ ਡਿਜ਼ਾਈਨ ਕੀਤੀ ਸੀ ਵੀ ਸਾਨੂੰ ਘਰ ਜੇ ਚਾਰਜ ਕਰਨੇ ਬਿਨਾਂ ਹੋਰ ਇਨਫਰਾਸਟ੍ਰਕਚਰ 'ਚ ਉਹ ਕਰ ਸਕਦੇ ਹਾਂ। ਹਾਂਜੀ। ਦੂਜੀ ਗੱਲ ਇਹ ਆ ਕਈ ਬੰਦਿਆਂ ਕੋਲ ਨਹੀਂ ਹੈਗੀ ਡਰਾਈਵਵੇ, ਤਾਂ ਤੁਹਾਨੂੰ ਚਾਰਜ ਕਰਨੀ ਪੈਂਦੀ ਹੈ ਬਾਹਰ ਜਾ ਕੇ। ਤਾਂ ਜੇ ਤੁਹਾਡੇ ਕੋਲ ਘਰ ਡਰਾਈਵਵੇ ਹੈ ਨਹੀਂ ਹੋ ਤਾਂ ਕਿੱਥੇ ਤੁਸੀਂ ਚਾਰਜ ਕਰ ਸਕਦੇ ਆ। ਤਾਂ ਉਹ ਇਨਫਰਾਸਟ੍ਰਕਚਰ ਜਿਹੜਾ ਇਸ ਵੇਲੇ ਬਣ ਰਿਹਾ, ਤਾਂ ਉਹ ਵੀ ਟਾਈਮ ਲੱਗੂਗਾ। I don't know if it's going to be 2030, 2040, 2050. Yeah, it's unpredictable, isn't it? It is. Yeah. Because it's a big infrastructure. ਤਾਂ ਕਰਕੇ ਹੌਲੀ ਹੌਲੀ ਇਹ ਕੰਮ ਕਰੂਗਾ। Okay, so if ਜੇ ਕੋਈ ਚਾਹੁੰਦਾ ਹੋਊਗਾ ਕਿ they want to buy electric car, ਤੇ let's say obviously ਉਹਨਾਂ ਕੋਲ ਜਿੱਦਾਂ ਤੁਸੀਂ ਮੈਂਸ਼ਨ ਕਰ ਚੁੱਕੇ ਆ, ਉਹ electric charging ਵਾਲੇ ਪੋਰਟ ਨਹੀਂ ਹੈਗੇ in their house, so how ਉਹ ਕਿੱਦਾਂ ਉਹ ਲੈ ਸਕਦੇ ਆ? So like I say, my electric vehicle ਜੀ ਸਾਡੀ ਗੱਡੀ ਹੈਗੀ ਆ, ਉਹ ਅਸੀਂ ਘਰ ਵੀ ਚਾਰਜ ਕਰ ਸਕਦੇ ਆ, ਬਾਹਰ ਵੀ ਕਰ ਸਕਦੇ ਹੈਗੇ ਆ। So ਤੁਸੀਂ would you give the customer something or how would that work? Yeah, so ਕਿਉਂਕਿ ਕਾਫੀ ਐਜੂਕੇਸ਼ਨ ਸਾਡੀ ਪਹਿਲਾਂ ਵੈਬਸਾਈਟ ਤੇ myelectricvehicle.org, ਉਹ 'ਚ ਸਾਰੀ ਇਨਫੋਰਮੇਸ਼ਨ ਪਾਈ ਹੋਵਾ। ਹਾਂਜੀ। ਵੇ ਵੈਰੀ ਟਰਾਂਸਪੇਰੈਂਟ। ਸਾਡੀ ਇੱਕ ਪ੍ਰਾਈਸ ਹੈਗੀ ਆ, ਸਾਡੇ ਡੀਲਰ ਨੈਟਵਰਕ ਨਹੀਂ ਹੈਗੇ, ਅਸੀਂ ਸਿੱਧਾ ਆਪ ਡਾਇਰੈਕਟ ਪਬਲਿਕ ਨੂੰ ਵੇਚਦੇ ਹੈਗੇ ਆ। ਇੱਦਾਂ ਨਹੀਂ ਪਈ ਅਸੀਂ ਹੋਰ ਆਫਟਰ ਕੇਅਰ ਸਰਵਿਸ ਸਾਰੇ ਅਸੀਂ ਆਪ ਹੀ ਕਰਦੇ ਹੈਗੇ ਆ। ਤਾਂ ਕਰਕੇ ਇਟਸ ਅ ਬਿਟ ਡਿਫਰੈਂਟ। ਜਿਹੜਾ ਹੈਗੇ ਆ ਤੁਸੀਂ ਚਾਰਜਿੰਗ ਕੀਤੀ ਆ ਟਾਈਪ 2, ਜੇ ਤੁਸੀਂ ਟੈਸਕੋ ਜਾਣਾ ਆ ਜਾਂ ਸੇਨਸਬਰੀ ਜਾਣਾ ਜਾਂ ਹਾਈ ਸਟਰੀਟ ਜਾ ਕੇ ਗੱਡੀ ਪਾਰਕਿੰਗ ਕਰਨੀ ਆ, ਬਹੁਤ ਹੈਗੇ ਆ ਇਨਫਰਾਸਟ੍ਰਕਚਰ ਉੱਥੇ। ਤਾਂ ਐਪ ਹੁੰਦੇ ਆ, ਐਪ ਤੁਸੀਂ ਡਾਊਨਲੋਡ ਕਰ ਲਓ, ਉਹ ਫ੍ਰੀ ਹੁੰਦੇ ਆ। ਜਾ ਕੇ ਤੁਸੀਂ ਆਪਣੀ ਗੱਡੀ ਜਿਹੜੀ ਹੈਗੀ ਤਾਰ ਜਿਹੜੀ ਹੁੰਦੀ ਹੈ ਕੇਬਲ, ਉਹ ਤੁਸੀਂ ਪਲੱਗ ਇਨ ਕਰਕੇ ਡਾਊਨਲੋਡ ਦੀ ਐਪ, ਕਿਉਂਕਿ ਕਈ QR ਕੋਡ ਹੁੰਦੇ ਆ ਨਾ, ਸਕੈਨ ਕਰਕੇ ਤਾਂ ਉਹ ਸਾਨੂੰ ਦੱਸ ਦਿੰਦਾ ਵੀ ਤੁਹਾਨੂੰ ਕਿੰਨਾ ਚਿਰ ਤੁਹਾਡੀ ਗੱਡੀ ਚਾਰਜ ਚਾਹੀਦੀ ਹੈਗੀ ਆ, ਕਿੰਨਾ ਟਾਈਮ ਹੈਗਾ ਫ੍ਰੀ। ਕਿਉਂਕਿ ਕਈ ਹੋਰ ਲੋਕਾਂ ਨੂੰ ਪਤਾ ਨਹੀਂ, ਜਦੋਂ ਗੱਡੀ ਤੁਸੀਂ ਪਾਰਕ ਕਰਦੇ ਆ you have to pay a lot of charge in London. For example, ਮੈਂ ਜੇ ਲੰਡਨ ਜਾ ਕੇ ਆਪਣੇ 2 ਘੰਟੇ ਆਪਣੀ ਰੇਂਜ ਓਵਰ ਪਾਰਕ ਕਰਦਾ, ਮੇਰੇ 40 ਪਾਉਂਡ ਲੱਗਦੇ ਆ। Oh wow। ਪਰ ਜਿਹੜੀ MEV ਕਾਰ ਹੈਗੀ ਆ, ਮੈਂ £1.52 'ਚ ਉਹਨੂੰ ਪਾਰਕ ਵੀ ਕਰਤਾ ਫ੍ਰੀ, ਨਾਲ ਮੇਰੀ ਗੱਡੀ ਵੀ ਚਾਰਜ ਹੋ ਗਈ। So the government will change that later on, ਕਿਉਂਕਿ ਇਸ ਵੇਲੇ ਗਵਰਨਮੈਂਟ ਦੇ ਕਾਫੀ ਹੈਗੀ ਇਨੀਸ਼ੀਏਟਿਵਸ ਵੀ ਛੇਤੀ ਆਪਾਂ plan ਕਰੀਏ। They trying to make the, you could say, routes as easy as possible for people. Absolutely right. So there's lots of government in terms of structural for grants for people like BP, ਕਿਉਂਕਿ ਉਹਨਾਂ ਨੂੰ ਪਤਾ ਵੀ ਆਪਾਂ ਬਿਜਲੀ ਕਹਾਂ ਵੇਚਣੀ ਹੈਗੀ ਆ, ਡੀਜ਼ਲ ਹਮੇਸ਼ਾ ਨਹੀਂ ਰਹਿਣਾ ਹੈਗਾ, ਤਾਂ ਕਰਕੇ ਕਾਫੀ ਸਬਸਿਡੀਜ਼ ਹੈਗੇ ਆ, ਤਾਂ ਕਰਕੇ ਉਹਦਾ ਫਾਇਦਾ ਹੈਗਾ ਆ। Yeah, definitely. ਜੇ ਆਪਾਂ ਗੱਲ ਕਰੀਏ, I think ਜਿੱਦਾਂ ਦਿਨੋਂ ਦਿਨ ਵੱਧ ਰਿਹਾ, we getting to see more electric vehicles on the road, so it is something that, like you said, petrol ਤੇ ਜਿਹੜੇ ਡੀਜ਼ਲ ਦੀ ਗੱਡੀਆਂ ਹਮੇਸ਼ਾ ਲਈ ਨਹੀਂ ਰਹੋਗੇ, ਪਰ ਹੌਲੀ ਹੌਲੀ ਜੇ ਆਪਾਂ ਗੱਲ ਕਰੀਏ ਇਲੈਕਟ੍ਰੀਕਲ ਵਹੀਕਲਸ, ਉਹ ਸੜਕਾਂ ਤੇ ਉਹ ਵੱਧ ਰਿਹਾ ਜੇ ਆਪਾਂ ਗੱਲ ਕਰੀਏ, ਕਿਉਂਕਿ ਇਹ ਫਿਊਚਰ ਦਾ ਇਹ ਡਿਮਾਂਡ ਹੈ ਕਿ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਇਲੈਕਟ੍ਰਿਕ ਵਹੀਕਲਸ ਉਹ ਸੜਕਾਂ ਤੇ ਚਾਹੀਦੇ ਆ, ਤਾਂ ਕਿ ਜਿਹੜਾ ਵਾਤਾਵਰਨ ਨੂੰ ਜਿਹੜਾ ਨੁਕਸਾਨ ਉਹ ਨਾ ਪਹੁੰਚਾ ਸਕਦਾ ਹੋਵੇ। ਸੋ ਇੱਥੇ I like to ask you, so shall we give the viewers a chance to call in if they've got any questions about the electric vehicles? Absolutely. ਬਿਲਕੁਲ ਜੀ। ਸੋ ਜੇ ਤੁਹਾਡੇ ਕੋਲ ਕੋਈ ਵੀ ਸਵਾਲ ਹੈਗਾ ਆ, ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਇਲੈਕਟ੍ਰਿਕ ਵਹੀਕਲਸ ਬਾਰੇ, ਜਾਂ ਜੇ ਤੁਸੀਂ ਕੋਈ ਜਾਣਕਾਰੀ ਜਿਹੜਾ ਤੁਸੀਂ ਪੁੱਛਣਾ ਚਾਹੁੰਦੇ, ਕੋਈ ਵੀ ਕੁਐਸਚਨ ਹੋਵੇ ਤੁਹਾਡੇ ਕੋਲ ਇਲੈਕਟ੍ਰਿਕ ਵਹੀਕਲਸ ਬਾਰੇ, ਤੁਸੀਂ ਜ਼ਰੂਰ ਜਿਹੜਾ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਕੇ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਜੇ ਆਪਾਂ ਸਟੂਡੀਓ ਦੇ ਨੰਬਰ ਦੀ ਗੱਲ ਕਰੀਏ, ਸਟੂਡੀਓ ਦਾ ਨੰਬਰ ਲੱਗਿਆ ਹੋਇਆ ਆ ਸਕਰੀਨ ਦੇ ਉੱਤੇ, ਸੋ ਜ਼ਰੂਰ ਜਿਹੜਾ ਤੁਸੀਂ ਕਾਲ ਕਰਿਓ, ਬਿਲਕੁਲ ਹੈਜ਼ਿਟੇਟ ਨਾ ਕਰਿਓ। ਜੇ ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੋਵੇ, ਜੀ ਆਇਆਂ ਨੂੰ, ਜ਼ਰੂਰ ਤੁਸੀਂ ਸਾਨੂੰ ਪੁੱਛੋ। ਸੋ ਇੱਥੇ I like to ask you, so anything else about electric vehicles you'd like to tell our viewers about? ਸਾਡੀ ਜਿਹੜੀ ਹੈਗੀਆਂ ਗੱਡੀਆਂ, we do cars, vans and pickup, so we're like a one-stop shop। ਛੋਟੀ ਬੈਨ ਚਾਹੀਦੀ ਆ। ਜਿਹੜੀਆਂ ਸਾਡੀਆਂ ਗੱਡੀਆਂ ਉਹ ਕਾਫੀ ਲੋਕਲ ਚੱਲਦੀਆਂ ਨਾ, ਕਿਉਂਕਿ ਮਾਈਲੇਜ, ਹੁਣ ਤੁਸੀਂ ਕਿਹਾ ਹੈਗਾ ਫੂਡ ਡਿਲੀਵਰੀ, ਜੇ ਤੁਸੀਂ
ਹੁਣ ਕੋਆਪ 'ਚ ਕਹਿੰਦੇ ਹੈਗੇ ਪਰ ਘਰੋਂ ਤੁਹਾਨੂੰ ਸਮਾਨ ਪਹੁੰਚਾਉਂਦੇ ਹੈਗੇ ਆ ਤਾਂ ਕਰਕੇ ਇਹ ਛੋਟੀਆਂ ਗੱਡੀਆਂ ਕਾਫੀ ਹੈਗੀਆਂ ਇਹਨਾਂ ਚੱਲਦੀਆਂ ਬ੍ਰਿਟਿਸ਼ ਏਅਰਵੇਜ਼ ਨੇ ਵੀ ਸਾਡੀ 50 ਗੱਡੀਆਂ ਲਈਆਂ ਹੈਗੀਆਂ ਆ ਏਅਰ ਸਾਈਡ ਸੂਟਕੇਸ ਹੁੰਦੇ ਆ VIP ਗੈਸਟ ਹੁੰਦੇ ਜਿਹੜੇ ਪਾਇਲਟ ਛੱਡਣੇ ਜਹਾਜ਼ ਨੂੰ ਲੈ ਕੇ ਜਾਂਦੇ ਆ ਉਹ ਵੀ ਉਹ ਕਰਦੇ ਹੈਗੇ ਆ ਤਾਂ ਸਾਡੇ ਹੁਣ ਕਈ ਕੌਂਸਲਾਂ ਜਿਹੜੀਆਂ ਹੈਗੀਆਂ ਆ ਉਹ ਵੀ ਅੰਡਰ ਪ੍ਰੈਸ਼ਰ ਆ ਜੇ ਗਵਰਨਮੈਂਟ ਆਪ ਨਾ ਖਰੀਦਣ ਇਲੈਕਟ੍ਰਿਕ ਵਹੀਕਲ ਕੌਂਸਲ ਚਲਾਉਣ ਨੂੰ ਤੇ ਸਾਨੂੰ ਨਹੀਂ ਕਹਿ ਸਕਦੇ ਤੁਸੀਂ ਗੱਡੀ ਲਓ ਸੋ ਉਹ ਵੀ ਅੰਡਰ ਪ੍ਰੈਸ਼ਰ ਹੈਗੇ ਆ ਪਰ ਜਿਹੜਾ ਇੰਫਰਾਸਟ੍ਰਕਚਰ ਹੈ ਬਹੁਤ ਹੌਲੀ ਚੱਲ ਰਿਹਾ ਆ ਗੱਲ ਜ਼ਿਆਦਾ ਲੋਕੀ ਕਰਦੇ ਬਿਜਲੀ ਦੀ ਕਰਦੇ ਤਾਂ ਲੈਂਦੇ ਥੋੜੀ ਘੱਟ ਆ ਪਰ ਇਹ ਸਾਡੀ ਗੱਡੀ ਕੰਪੈਟੀਟਿਵ 12,000 ਪਾਉਂਡ ਤੋਂ ਸਟਾਰਟ ਹੋ ਜਾਂਦੀ ਆ ਰਾਈਟ fully air conditioned, fully hot and cold, power steering, ਕਾਫੀ ਫੀਚਰਸ ਹੈ ਗੱਡੀ ਦੇ ਤਾਂ ਜਿਹੜੀ ਸਾਡੀ ਗੱਡੀ ਹੈਗੀ ਆ it's like the top of the range ਅਸੀਂ ਐਕਸਟਰਾ ਨਹੀਂ ਚਾਹੁੰਦੇ ਵੀ ਆਹ ਤੁਸੀਂ ਲਵਾਓ ਇਹ ਸਟੈਂਡਰਡ ਹੈਗੀ ਗੱਡੀ ਨਾ pretty highly spec'd vehicle ਤਾਂ ਕਰਕੇ ਇਹ ਕਾਫੀ ਫਾਇਦਾ ਹੈਗਾ ਆ yeah definitely so ਜੇ ਆਪਾਂ ਗੱਲ ਕਰੀ ਸੋ ਜਿਹੜੇ the vehicles that you guys mainly you could say produce or sell to people so are they more like cargo or they literally cars what are they like ਕਿਉਂਕਿ ਮੇਰਾ ਟਰਾਂਸਪੋਰਟ ਦਾ ਬੈਕਗ੍ਰਾਉਂਡ ਸੀ ਨਾ ਤਾਂ that's why I'm pushing more commercial vehicles ਵੈਨਾਂ ਹੋਈਆਂ ਪਿਕਅਪ ਹੋਈ ਆ ਇਹ ਜ਼ਿਆਦਾ ਮੈਂ ਚਾਹੁੰਦਾ ਹੈਗਾ ਆ ਕਿਉਂਕਿ ਅਸੀਂ ਐਮਾਜ਼ੋਨ ਦੀ ਗੱਲ ਕੀਤੀ ਹੈਗੀ DP ਦੀ ਗੱਲ ਕੀਤੀ ਹੈਗੀ ਆ ਇਹ ਲਾਸਟ ਮਾਈਲ ਕਹਿੰਦੇ ਆ ਫॉर ਡਿਲੀਵਰੀਜ਼ ਫਿਰ ਲੋਕਲ ਰਹਿੰਦੀਆਂ ਆ ਕਿਉਂਕਿ ਕਈ ਲੋਕੀ ਕਾਰਾਂ ਚ ਡਿਲੀਵਰ ਕਰਦੇ ਆ ਜਾਂ ਮੋਟਰਬਾਈਕ ਕਰਦੇ ਆ ਤੁਹਾਨੂੰ ਪਤਾ ਇੱਥੇ ਮੌਸਮ ਵੀ ਇੰਗਲੈਂਡ ਦਾ ਬਹੁਤ ਤਾਂ ਵਧੀਆ ਨਹੀਂ ਹੁੰਦਾ ਜੋ at least you're enclosed in those vehicles ਨਾਲ ਸੇਫਟੀ ਵੀ ਆ ਸਿਕਿਉਰਿਟੀ ਵੀ ਹੈਗੀ ਆ ਤਾਂ ਕਰਕੇ ਇਹ ਗੱਡੀਆਂ ਹੁਣ ਸਾਡੀਆਂ ਜਿਹੜੀਆਂ ਅਸੀਂ ਲੋ ਮੇਨਟੇਨੈਂਸ ਜਿਹੜੀ ਬਿਜਲੀ ਦੀ ਕਾਰ ਹੈਗੀ ਆ ਸਾਰੀਆਂ ਲੋ ਇਹ ਨਹੀਂ ਕਹਿੰਦੇ ਵੀ ਸਾਡੀ ਆ ਦੇ all quite low maintenance ਕਿਉਂਕਿ ਇੰਜਨ ਸੀਗਾ ਅੱਗੇ ਗੇਅਰ ਬਾਕਸ ਹੁੰਦੇ ਸੀਗੇ it's very basic now in terms of for electric vehicle motor ਹੁੰਦੀ ਆ and that literally powers everything else I would like to say ਜੇ ਤੁਸੀਂ if you ਜੇ ਤੁਸੀਂ compare ਕਰੋਗੇ ਇੱਕ electric vehicle and a petrol or diesel vehicle what would you say what are the differences or what would you say what would be the kind of the differences that would benefit people okay the benefit start off with ਅਸੀਂ ਕਿਉਂਕਿ ਟੈਕਨੋਲੋਜੀ ਨਵੀਂ ਆ ਬਿਜਲੀ ਦੀ ਗੱਡੀ ਕਾਫੀ ਮਹਿੰਗੀਆਂ ਹੁੰਦੀਆਂ but then the opposite side of it the payback ਕਿਉਂਕਿ ਸਸਤੀਆਂ ਹੁੰਦੀਆਂ ਕਿਉਂਕਿ ਜਿੱਦਾਂ ਹੁਣ ਸਾਡੀ ਗੱਡੀ 5 ਪਾਉਂਡ ਨਾਲ ਚਾਰਜ ਹੋ ਜਾਂਦੀ ਹੈ ਫੁੱਲੀ 4 ਘੰਟਿਆਂ ਵਿੱਚ ਫੁੱਲੀ ਚਾਰਜ ਹੋ ਜਾਂਦੀ ਆ ਰਾਈਟ ਜਿਹੜੇ ਉਹੀ ਤੁਸੀਂ ਜਿੱਦਾਂ 100 ਮੀਲ ਕਰਨਾ ਹੈਗਾ ਆ ਤੁਹਾਨੂੰ 40-50 ਪਾਉਂਡ ਲੱਗ ਜਾਂਦੇ ਪੈਟਰੋਲ ਦੇ ਰਾਈਟ ਸੋ cost difference capital layout ਪਹਿਲਾਂ ਜ਼ਿਆਦਾ ਹੁੰਦੀ ਆ ਫਿਰ ਥੋੜੀ ਆ ਪਰ ਜਿਹੜੀ ਪੈਟਰੋਲ ਤੁਸੀਂ ਡੀਜ਼ਲ ਦੀ ਗੱਲ ਕਰਦੇ ਹੈਗੇ ਆ ਉਹ ਤੁਹਾਨੂੰ ਪਤਾ sky high at the moment right like fossil fuels ਉਹ ਵੀ ਘਟਾਉਣੇ ਚਾਹੁੰਦੇ ਹੈਗੇ ਆ ਤਾਂ ਕਰਕੇ ਇਲੈਕਟ੍ਰਿਕ ਦੀ ਕਾਰ ਹੈਗੀ ਆ environmentally ਵੀ friendly ਹੈਗੀ ਆ and it's a new technology ਤਾਂ ਇਹਦੀ ਜਿੱਦਾਂ ਮੁਰੰਮਤ ਕਹਿ ਲਓ ਰਿਪੇਅਰ ਬਹੁਤ ਘੱਟ ਹੁੰਦੀ ਹੈ ਇਲੈਕਟ੍ਰਿਕ ਕਾਰ ਦੀ ਜਿਹੜੀ ਹੈਗੀ ਆ compared to your older generation cars ਤਾਂ ਕਰਕੇ ਇਹਦਾ ਫਾਇਦਾ ਆ ਜਿੱਦਾਂ ਰੋਡ ਟੈਕਸ ਨਹੀਂ ਹੈਗਾ ਜੋ ਜਿਹੜੇ ਲੰਡਨ ਹੈਗੇ ਲੰਡਨ ਕੰਜੈਸਸ਼ਨ ਚਾਰਜ ਨਹੀਂ ਹੈਗਾ ਜੋ ਹੌਲੀ ਗਵਰਨਮੈਂਟ ਕਰੂਗੀ ਕਿਉਂਕਿ ਜਿਹੜਾ ਟੈਕਸ ਲੱਗਦਾ ਪੈਟਰੋਲ ਡੀਜ਼ਲ ਤੇ ਹੁਣ ਇਨੀਸ਼ੀਏਟਿਵਸ ਹੈਗੇ ਆ ਹੁਣ ਫਾਇਦਾ ਹੈਗਾ ਕਿਉਂਕਿ ਉਹਨਾਂ ਨੂੰ ਜਿਹੜੇ ਉਹ ਪੈਸੇ ਦੇ not going to get it for people buying fuel so ਉਹਨੇ ਹੋਰ ਤਰੀਕੇ ਦੇ ਨਾਲ ਚਾਰਜ ਕਰਨੇ ਉਹ ਤਾਂ ਫਿਰ ਹੌਲੀ ਹੋਣਾ ਹੀ ਹੈਗਾ ਆ ਹੁਣ ਤੁਸੀਂ ਦੇਖੋ ਬਿਜਲੀ ਕਿੰਨੀ ਚੜ ਗਈ ਹੈ ਗੈਸ ਕਿੰਨਾ ਪ੍ਰਾਈਸ ਚੜ ਗਈ ਹੈਗੀ ਹੈ ਉਹ ਤਾਂ ਹੋਊਗਾ ਪਰ ਐਸ ਵੇਲੇ ਫਾਇਦਾ because of all these government grants so ਇੱਥੇ I like to ask you ਕਿ ਜਦੋਂ if let's say ਕੋਈ ਵੀ viewer or electric vehicle ਲੈਣਾ ਚਾਹੁੰਦੇ ਹੋਗੇ what are the main points you need to look out for It's what you need ਕਿਉਂਕਿ ਸਾਡੀ ਜਿਹੜੀ ਗੱਡੀਆਂ ਹੈਗੀਆਂ ਮੋਟਰਵੇ ਤੇ ਨਹੀਂ ਚੱਲਦੀਆਂ ਹੈਗੀਆਂ right they're restricted to 50 miles an hour right ਅਸੀਂ ਤਾਂ ਹੁਣ ਨਵੀਂ ਗੱਡੀ ਕੱਢਣੀ ਹੈਗੀ which will be a motorway car ਪਰ ਜਿਹੜੀਆਂ ਕਈ ਤੁਸੀਂ ਦੇਖੋ ਤੁਸੀਂ ਕਈ ਬੰਦੇ ਕਹਿੰਦੇ ਵੀ ਅਸੀਂ ਵੈਨ ਲੈਣੀ ਬੜੀ ਤੁਸੀਂ ਸੋਚੋ ਤੁਹਾਨੂੰ ਬੜੀ ਵੈਨ ਲੋਡ ਹੈਗੀ ਆ ਕਿਉਂਕਿ ਛੋਟੀ ਮਿਲ ਜਾਂਦੀਆਂ ਹੈਗੀਆਂ ਫਿਰ it's the thinking of what do I need ਹੁਣ ਸਾਡੇ ਕਈ ਬਜ਼ੁਰਗ ਹੈਗੇ ਆ ਬੜੀ ਕਾਰ ਨਹੀਂ ਚਲਾ ਸਕਦੇ ਹੈਗੇ ਆ ਘਰ ਪਲੱਗ ਹੈਗਾ ਜਾਂ ਡਰਾਈਵਵੇ ਹੈਗੀ ਆ ਤਾਂ ਇਹ ਕਾਫੀ ਇਕਨੋਮਿਕਲ ਹੈਗੀ ਆ ਇਹ ਗੱਡੀਆਂ ਵੀ ਦੇ quite low ਸੋ ਜੇ ਤੁਸੀਂ ਕੋਈ ਥੋੜੀ ਬਹੁਤੀ ਡਿਸੇਬਿਲਿਟੀ ਹੋਵੇ ਰਾਈਟ ਫਿਰ ਤੁਸੀਂ ਇਹ ਗੱਡੀ ਚ ਸਿਖਾਣੇ ਨਾਲ ਨਿਕਲ ਵੀ ਸਕਦੇ ਆ ਵੜ ਵੀ ਸਕਦੇ ਆ ਛੋਟੀ ਐਂਡ ਕੰਪੈਕਟ ਵੀ ਹੈਗੀ ਆ ਤਾਂ ਫਿਰ ਸਰਵਿਸ ਵਗੈਰਾ ਉਹ ਵੀ ਬਹੁਤ ਘੱਟ ਹੈਗੀ ਆ ਤਾਂ ਕਰਕੇ ਇਹਨਾਂ ਦਾ ਕਈ ਫਾਇਦੇ ਹੈਗੇ ਆ ਬਿਜਲੀ ਦੀ ਕਾਰ ਦੇ definitely okay that's fine and anything else you'd like to say about electric vehicles that would benefit the viewers you'd think I think before anyone wants to buy an electric vehicle do your research first that's very important ਕਿਉਂਕਿ ਕਾਫੀ ਬ੍ਰਾਂਡ ਹੈਗੇ ਆ ਹੁਣ ਪਰ ਇਹ ਸਾਰੀਆਂ ਬ੍ਰਾਂਡ ਏਦਾਂ ਹੈਗੇ ਕੋਈ ਐਸਟੈਬਲਿਸ਼ ਨਹੀਂ ਹੈਗੇ ਜਿੱਦਾਂ ਤੁਸੀਂ Mercedes ਲੈ ਲਓ ਜਾਂ ਹੋਰ ਕੋਈ ਲੈ ਲਓ ਉਹ ਸਾਰੇ ਨਵੀਂ ਟੈਕਨੋਲੋਜੀ ਸਾਰਿਆਂ ਨੂੰ ਹੈਗੀ ਆ
ਤਾਂ ਕਰਕੇ ਜਿੱਦਾਂ ਹੁਣ ਟੈਸਲਾ ਹੈਗੀ ਆ, ਟੈਸਲਾ ਪ੍ਰੋਬਬਲੀ ਮੋਰ ਇਸਟੈਬਲਿਸ਼ਡ ਮੋਰ ਦੈਨ ਐਨੀਥਿੰਗ ਐਲਸ, ਪਰ ਫਿਰ ਕਈ ਗੱਡੀਆਂ ਹੈਗੀਆਂ ਜੋ ਤੁਸੀਂ ਅਪਗ੍ਰੇਡ ਕਰਦੇ ਹੈਗੇ ਆ ਸੌਫਟਵੇਅਰ, ਉਹ ਬਹੁਤ ਚਾਰਜਿਸ ਕਰਦੇ ਹੈਗੇ ਆ। ਤਾਂ ਸਾਡੀ ਜਿਹੜੀ ਗੱਡੀ ਹੈਗੀ ਅਸੀਂ ਸੌਫਟਵੇਅਰ ਥੋੜ੍ਹਾ ਕੀਤਾ ਆ, ਇਹ ਨਹੀਂ ਬਾਅਦ ਵਿੱਚ ਤੁਸੀਂ 500 ਪਾਉਂਡ ਦੇ ਲਓ, ਅਪਗ੍ਰੇਡ ਕਰਾ ਲਓ 1000 ਪਾਉਂਡ ਦੇ ਲਓ, ਕਿਉਂਕਿ ਕਾਫੀ ਇਟ ਕੈਨ ਰੈਂਪ ਅਪ। ਤਾਂ ਸਾਰੇ ਕੰਪਨੀਆਂ ਨੇ ਆਪਣੇ ਬਣਾਈਆਂ ਆ ਵੀ ਕਿੱਦਾਂ ਪੈਸੇ ਅਸੀਂ ਕਰ ਸਕਦੇ ਹਾਂ, ਇਹਨਾਂ ਵੀ ਪਹਿਲਾਂ ਗੱਡੀ ਵੇਚ ਦਿੰਦੇ ਆ, ਫਿਰ ਕਾਫੀ ਐਕਸਪੈਂਸਿਵ ਹੋ ਜਾਂਦਾ ਆ। ਸੋ ਹੈਵ ਅ ਲੁੱਕ ਵਾਟ ਯੂ ਨੀਡ। ਸਾਡੀ ਗੱਡੀ ਹੈਗੀ ਜਿੱਦਾਂ once you bought it, ਕੋਈ ਉਹਦੀ ਟੈਕਨੋਲੋਜੀ ਇਹ ਨਹੀਂ ਹੈ ਕਿ ਤੁਸੀਂ ਅਪਗ੍ਰੇਡ ਕਰਨੀ ਚਾਹੁੰਦੇ ਹੈਗੇ, it's one price। ਤਾਂ ਕਰਕੇ you have to research what you want it for. Definitely. So would you say that currently ਕਿ ਜਿਹੜੇ ਵੱਡੇ companies are big, well-known, you could say car companies that people easily go to, so are they not at the moment producing electric vehicles? Everybody's more or less, some form of electric, vehicle. You could say that. You could say the range is very like 1 or 2. You could say like not that much. Yeah, there's you've got people like BMW. You got like I said already Tesla. You've got Mercedes. On Kia car हैगी आ, अगे पहला Nissan ने बनाई सीगी वो, dual, क्योंकि वो पेट्रोल में भी चलती हैगी आ, बिजली में भी चलती हैगी आ, but everyone's moving towards more just pure electric. ਤਾਂ you have to ਜਿਹੜੀ ਗੱਡੀ ਦੀ ਬਿਜਲੀ ਹੁੰਦੀ you have to reprogram your brain, ਕਿਉਂਕਿ ਤੁਸੀਂ ਸੋਚਦੇ ਆ ਡਰਦੇ ਆ ਤੁਸੀਂ ਛੇਤੀ ਬਿਜਲੀ ਖਤਮ ਹੋ ਜਾਣੀ ਆ। ਇਟਸ ਲਾਈਕ ਅ ਫਿਊਲ, ਪਰ ਐਂਗਜ਼ਾਇਟੀ ਹੁੰਦੀ ਜ਼ਿਆਦਾ ਬੰਦੇ ਦੀ, ਮੈਨੂੰ ਵੀ ਹੈਗੀ ਆ, ਰਾਈਟ, ਕਿਉਂਕਿ ਜੇ ਸੋਚਦੇ ਵੀ ਜੇ ਬਿਜਲੀ ਮੁੱਕ ਗਈ what would we do, ਪਰ ਜਿਹੜਾ ਪੈਟਰੋਲ ਗੇਜ ਹੈਗੀ ਆ ਤਾਂ ਇੱਦਾਂ ਬਿਜਲੀ ਗੇਜ ਹੈਗੀ ਆ, ਪਰ ਹੌਲੀ ਟਾਈਮ ਲੱਗਦਾ ਜਸਟ ਉਹਨੂੰ। Definitely, no, you're right, I would agree. So ਜਿਹੜਾ my electrical vehicle ਆ ਉਹ different ਤਰ੍ਹਾਂ ਦੇ ਜਿਹੜੇ ਤੁਸੀਂ vehicles produce ਕਰਦੇ, so you guys do vehicles that are suitable for delivery, you could say smaller vehicles, you guys are doing obviously normal cars, and you have a different variety, don't you? Absolutely. So we have like cars, for example, MEV City 3. So ਉਹ ਤੁਸੀਂ ਜੇ ਤੁਹਾਡਾ motorbike license ਵੀ ਹੈਗਾ ਨਾ 16 ਸਾਲ ਦਾ, ਤਾਂ CBT ਕਹਿੰਦੇ ਆ compulsory basic training, ਜੇ ਉਹ ਕਰੋ ਇਹ ਗੱਡੀ ਤੁਸੀਂ ਚਲਾ ਸਕਦੇ ਹੈਗੇ ਆ, ਇਹ ਛੋਟੀ ਕਾਰ ਆ at the age of 16, right? ਐਂਡ ਫਿਰ ਹੈਗੀ ਜਿਹੜੀ ਵੈਨ ਹੈਗੀ cargo van, ਤਾਂ ਉਹ ਕਾਫੀ ਡਿਲੀਵਰੀ ਲਈ ਜੇ ਫੂਡ ਡਿਲੀਵਰੀਜ਼ you can have hot cold, ਕਈਆਂ ਨੇ ਕਨਵਰਟ ਕੀਤੀ ਆ, ਉਹ ਟੀ ਵੀ ਵੇਚਦੇ, ਕਾਫੀ ਵੀ ਵੇਚਦੇ ਹੈਗੇ ਆ, so they converted to ice cream vans. So you can adapt these vehicles, ਜਿਹੜੀ ਬੋਡੀ ਹੁੰਦੀ ਆ ਉਹ ਤੁਸੀਂ ਚੇਂਜ ਕਰ ਸਕਦੇ ਆ। ਫਿਰ ਪਿਕਅਪ ਹੁੰਦੀ ਹੈ, ਪਿਕਅਪ ਹੈਗੀ ਕਾਫੀ ਜਿੱਦਾਂ ਬਿਲਡਰ ਯੂਜ਼ ਕਰਦੇ ਹੈਗੇ ਆ, ਹੈਗੀ ਛੋਟੀ ਕਾਰ, ਕਿਉਂਕਿ ਕਈ ਬੰਦੇ ਚਾਹੁੰਦੇ ਹੈਗੇ ਵੀ ਲੋਕਲ ਬਿਲਡਰ ਹੈਗੇ ਆ, ਸਾਨੂੰ ਬੜੀ ਵੈਨ ਨਹੀਂ ਚਾਹੀਦੀ ਹੈਗੀ ਉਹ, ਕਿਉਂਕਿ if you go and buy a full transit van, ਉਹ ਅੱਜ ਕੱਲ੍ਹ 30-40 ਹਜ਼ਾਰ ਪਾਉਂਡ ਤੋਂ ਸਟਾਰਟ ਹੀ ਹੁੰਦੀ ਹੈਗੀ ਆ, ਰਾਈਟ? ਸਾਡੀ ਗੱਡੀ ਹੁੰਦੀ ਹੈ from 15,000 pound। ਫਿਰ there's a lot of difference। ਇਹ ਨਹੀਂ ਕਹਿੰਦਾ ਵੀ ਸਾਡੀ ਗੱਡੀ is good as a transit, because that's a different product, it's a bigger vehicle, ਪਰ ਤੁਹਾਨੂੰ ਇਹ ਸੋਚੋ ਤੁਹਾਨੂੰ ਚਾਹੀਦੀ ਉਹ ਪਹਿਲੀ ਗੱਲ ਹੈਗੀ ਆ। ਪਲੱਸ ਜਿਹੜੇ ਕੌਂਸਲ ਤੁਸੀਂ ਦੇਖ ਲਓ ਸਾਰੇ ਕੋਈ ਨਾ ਕੋਈ ਮਿਸ਼ਨ ਜ਼ੋਨਸ ਲਾਈ ਜਾਂਦੇ ਹੈਗੇ ਆ, ਰਿਸਟ੍ਰਿਕਟ ਕਰਦੇ ਹੈਗੇ ਆ। ਹੁਣ ਲੰਡਨ 'ਚ ULEZ ਉਹ ਇਹਨਾਂ ਨੇ ਇੰਟਰੋਡਿਊਸ ਕੀਤਾ ਹੈਗਾ ਆ, ਉਹਦੇ ਵੀ ਪੈਸੇ ਕਾਫੀ ਲੱਗਦੇ ਆ। ਸੋ it's you need to do your research before you buy. Definitely, ਕਿਉਂਕਿ ਜੇ ਆਪਾਂ ਗੱਲ ਕਰੀਏ ਤੁਸੀਂ ਬਿਲਕੁਲ ਸਹੀ ਗੱਲ ਕੀਤੀ ਕਿ ਜਿਹੜੇ councils ਦੇ different areas they're starting to now charge like for example ULEZ congestion charges, which is ਜੇ ਆਪਾਂ ਸੋਚੀਏ is getting very expensive for drivers। ਜੇ ਆਪਾਂ ਦੇਖੀਏ ਕਿਉਂਕਿ ਗੱਲ ਇਹ ਆ, so let's say for example even in Birmingham we have in the Birmingham city centre area we have ਕੰਜੈਸਸ਼ਨ ਚਾਰਜ ਉੱਥੇ ਲੱਗਦਾ ਹੁੰਦਾ। ਸੋ ਜਿਹੜਾ ਬੰਦਾ ਆਪਾਂ ਕਹਿ ਸਕਦੇ ਗੱਡੀ ਚਲਾ ਕੇ ਰੋਜ਼ ਬਰਮਿੰਗਮ ਟਾਊਨ ਦੇ ਵਿੱਚ ਜਾਂਦਾ ਹੋਊਗਾ to work or do whatever they need to do, but people who go there every day for work reasons ਆਪਾਂ ਕਹਿ ਸਕਦੇ ਆ first they have to pay that congestion charge every single day। ਜੇ ਆਪਾਂ ਦੇਖੀਏ ਕਿਉਂਕਿ it amounts up to a lot if we think about it a week। ਪਹਿਲਾਂ ਉਹ ਚਾਰਜ ਹੁੰਦਾ ਤੇ ਜੇ ਕੋਈ ਵੀ ਉੱਥੇ ਪਾਰਕਿੰਗ ਕਰਦੇ ਕਿਉਂਕਿ ਉੱਥੇ ਘੱਟ ਉੱਥੇ ਤਾਂ ਮਿਲਦਾ ਹੀ ਨਹੀਂ ਹੁੰਦਾ ਜਿਹੜਾ ਨੋਰਮਲ ਪਾਰਕਿੰਗ ਸਪੌਟ ਹੈ, so you have to pay for parking, then ਉੱਤੇ ਦੀ ਜਿਹੜੇ ਫਿਊਲ ਦੇ ਖਰਚੇ ਤੇ ਫਿਰ ਉੱਤੇ ਦੀ you have to think ਕਿ ਜਿਹੜਾ ਤੁਹਾਡਾ MOT ਰੋਡ ਟੈਕਸ ਤੇ ਫਿਰ ਜੇ ਆਪਾਂ ਗੱਲ ਕਰੀ ਇੰਸ਼ੋਰੈਂਸ, ਇਹ ਜਿਹੜੇ ਸਾਰੇ ਪ੍ਰਾਈਸਿਸ ਆ ਇਹ all it adds up to be a lot ਜੇ ਆਪਾਂ ਦੇਖੀਏ। ਸੋ ਜੇ ਆਪਾਂ ਇਹ ਕਹਿ ਸਕਦੇ ਕਿਉਂਕਿ ਸਰਕਾਰ ਇਹ ਚਾਹੁੰਦੇ ਕਿ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਇਲੈਕਟ੍ਰਿਕ ਵਹੀਕਲਸ ਆ ਉਹ ਜਿਹੜੇ UK ਦੇ ਵਿੱਚ ਹੋਣ ਤਾਂ ਕਿ ਵਾਤਾਵਰਨ ਨੂੰ ਜਿਹੜਾ ਉਹ ਜਿਹੜਾ ਥੋੜ੍ਹਾ ਹੈਲਥੀ ਉਹ ਰੱਖ ਸਕਣ। ਪਰ ਉਹ 'ਚ ਇਹ ਵੀ ਆ ਕਿ ਇਸ ਸਮੇਂ ਜੇ ਤੁਸੀਂ ਇਲੈਕਟ੍ਰਿਕ ਵਹੀਕਲ ਲੈਂਦੇ ਆ ਤੇ ਉਹਦੇ you could say the costs are very low। ਜੇ ਆਪਾਂ ਦੇਖੀ ਜਿੱਦਾਂ ਤੁਸੀਂ ਮੈਂਸ਼ਨ ਕਰ ਚੁੱਕੇ ਹੋ you don't really have any congestion charges at the moment with those vehicles, or road tax you don't have that at the moment। So even though it might not seem a lot a month, but
ਇਫ ਯੂ ਲੁੱਕ ਪੂਰੇ ਸਾਲ ਦੇ ਵਿੱਚ ਕੈਲਕੂਲੇਟ ਕਰਕੇ ਤੁਸੀਂ ਦੇਖਿਓ ਕਿ ਕਿੰਨੇ ਪੈਸੇ ਲੱਗਦੇ ਆ ਤੇ ਕਾਫੀ ਆਪਾਂ ਕਹਿ ਸਕਦੇ ਬਚਾਅ ਹੁੰਦਾ ਇਸ ਬੈਠੇ ਕਿ ਤੁਸੀਂ ਇੱਕ ਵਾਰੀ ਜਿਹੜਾ ਥੋੜੇ ਪੈਸੇ ਲਾ ਕੇ ਯੂ ਬਾਈ ਦ vehicle even if it's like I don't know a few £1,000 more expensive it might benefit you in the long run the fact that for the next I don't think people change their car for until 10 years or just before but it will benefit you ਇੱਦਾਂ ਨਾ ਤੁਸੀਂ ਹੁਣ ਦੇਖੋ ਰੋਡ ਟੈਕਸ ਵੀ ਲੱਗਦੇ ਹੁੰਦੇ ਲੰਡਨ ਜੇ ਰੋਜ਼ ਕੰਮ ਕਰਨ ਜਾਂਦੇ ਹੈਗੇ ਆ ਰਾਈਟ ਸੋ 15 ਪਾਉਂਡ ਤਾਂ ਤੁਹਾਡੇ ਇਹੀ ਕੰਜੈਸ਼ਨ ਚਾਰਜ ਲੱਗ ਜਾਣੇ ਆ ਹਾਂਜੀ ਜੇ ਤੁਸੀਂ ਇਹੀ ਗੱਡੀ ਲੈ ਕੇ ਜਾਓ ਤਾਂ 5 ਪਾਉਂਡ ਦੀ ਇਲੈਕਟ੍ਰਿਕ ਭਰ ਲਓ you're still saving £10, right? So, you know, at the end of the day, yes, the car might be a little bit more expensive, but you're going to outrun. ਅਸੀਂ ਜਿੱਦਾਂ ਕਈ ਕੈਲਕੂਲੇਸ਼ਨ ਦੇਖੇ ਕਿਉਂਕਿ ਮੇਰਾ ਟਰਾਂਸਪੋਰਟ ਦਾ ਬੈਕਗ੍ਰਾਉਂਡ ਹੈਗਾ ਆ ਤਾਂ ਅਸੀਂ ਦੇਖਿਆ ਤਕਰੀਬਨ 50% ਤਾਂ ਤੁਹਾਡੀ ਸੇਵਿੰਗ ਹੈਗੀ ਹੈ ਨਾ ਜੇ ਇੱਕ ਛੋਟੀ ਵੀ ਵੈਨ ਲੈ ਲਓ ਜਾਂ ਛੋਟੀ ਵੀ ਕਾਰ ਲੈ ਲਓ so it's around about 50% saving. ਤਾਂ ਸਾਡੀ ਜਿਹੜੀ ਗੱਡੀਆਂ ਹੈਗੀਆਂ they're very competitive in terms of price. So but you have got you know some cars you know ਜੇ ਤੁਸੀਂ ਲੈਣੀ ਹੈਗੀ ਹੈ X1 BMW you're talking about £45,000-50,000 right so ਕਈ ਫਿਰ ਬੰਦੇ ਦੇਖਦੇ ਵੀ ਕਾਰ ਛੋਟੀ ਹੈ ਅਸੀਂ ਕਹਿੰਦੇ ਪ੍ਰਾਈਸ ਵੀ ਛੋਟੀ ਹੈ ਨਾ you know £12,000 compared with £50,000 a lot of money as well so it gives you an opportunity to have a local electric car ਜਾਂ ਤੁਸੀਂ second car ਲੈ ਲਓ ਜੇ ਤੁਹਾਡੀ ਫੈਮਿਲੀ ਕਾਰ ਬੜੀ ਹੈਗੀ ਹੈ ਤੁਸੀਂ ਮੋਟਰਵੇ ਲਈ ਕਰਦੇ ਆ ਕਿਉਂਕਿ 9 times out of 10 ਜਿਹੜੀ ਹੁਣ ਮੇਰੀ ਬੜੀ ਕਾਰ ਆ ਉਹ ਘਰ ਦੇ ਬਾਹਰ ਖੜੀ ਰਹਿੰਦੀ ਆ ਬੰਦਾ ਕਹਿੰਦਾ ਛੋਟੀ ਕਾਰ ਹੈਗੀ ਆ ਸ਼ਾਪਿੰਗ ਜਾਣਾ ਆ ਜਾ ਕੇ ਲੈ ਕੇ ਆ ਜਾਓ you don't need a big Range Rover right to go to shop to your local shops right you can have a small MEV vehicle other cars are available but obviously we're trying to promote our vehicles so you know from my point of view it's practicality and also outweighs cost as well. Definitely क्योंकि जे ਆਪਾਂ ਗੱਲ ਕਰੀ like we've mentioned before ਇਸ ਸਮੇਂ ਜਿਹੜਾ it's a crisis of living in the UK ਜੇ ਆਪਾਂ ਗੱਲ I think normally what people would do is or they'll go after those cars that are more you could say branded or more popular but ਜਿੱਦਾਂ ਦਾ ਟਾਈਮ ਚੱਲ ਰਿਹਾ ਹੈ everyone is having to watch their own pocket if we think about it so I think it is something so you could say companies that now have lower prices so we could kind of say so normally people would go to the bigger brands or the bigger vehicle brands but I think people are going to slowly start to move away from it because people want what's cost effective you know obviously no one wants to buy something that they can't afford and obviously if you need the vehicle you need the vehicle so I think as time goes on it is all going to change especially you could say the car industry but obviously whatever's going to happen we'll have to look and see what happens so ਤਾਂ ਅਸੀਂ ਕਹਿੰਦੇ ਸ਼ੋਅ ਜਿਹੜੇ ਹੈਗੇ ਅਸੀਂ ਕਰਦੇ ਹੈਗੇ ਆ ਦਿਖਾਉਂਦੇ ਆ ਐਜੂਕੇਸ਼ਨ ਵੀ ਕਰਦੇ ਹੈਗੇ ਆ ਆਪਣੀ ਗੱਡੀਆਂ ਵੀ ਪ੍ਰਮੋਟ ਕਰਦੇ ਤੁਸੀਂ ਐਗਜ਼ੀਬਿਸ਼ਨਸ ਨੂੰ ਜਾਂਦੇ ਹੁੰਦੇ ਆ ਰਾਈਟ ਐਬਸੋਲੂਟਲੀ ਯਾ ਸੋ ਹੁਣ ਸਾਡਾ ਹੈਗਾ ਲੰਡਨ ਹੋ ਗਿਆ ਹੈ 올 ਇਲੈਕਟ੍ਰਿਕ ਸ਼ੋਅ ਉਹ ਹੋ ਗਿਆ ਤੇ ਹੈਗਾ ਡੌਕਲੈਂਡਸ 'ਚ ਤਾਂ ਉਹ ਕੀਤਾ ਸੀ ਹੁਣ ਹੈਗਾ ਕਮਰਸ਼ੀਅਲ ਵਹੀਕਲ ਸ਼ੋਅ ਆਉਣਾ ਹੈਗਾ ਉਹ ਵੀ ਬਰਮਿੰਘਮ ਐਟ ਦੀ NEC ਤਾਂ ਉੱਤੇ ਵੀ ਅਸੀਂ ਆਉਂਗੇ ਹੌਲੀ ਜਿਹੜਾ ਸੋਸ਼ਲ ਮੀਡੀਆ ਇੰਸਟਾਗ੍ਰਾਮ ਲਿੰਕਡਇਨ ਅਸੀਂ ਸਾਰੇ ਚੈਨਲ ਖੋਲ ਦਿੱਤੇ ਜਾਨੀ ਕਿ ਨਾ ਜਦ ਮੈਂ 3 ਮਹੀਨੇ ਹੋ ਗਏ ਇਸ ਕੰਪਨੀ ਨਾਲ ਵੈਬਸਾਈਟ ਇੰਪਰੂਵ ਕੀਤੀ ਆ ਅਸੀਂ ਜਿਹੜੀ ਹੈਗੇ ਵਿਦ ਟ੍ਰਾਂਸਪੈਰੈਂਟ so you know like I say price ਜਿਹੜੀ ਹੈਗੀ you pay what you see for and if you go onto our website you can see all the information there's videos there so I've tried to be pushing a bit more commercial side of it but it's the ਛੋਟਾ ਬਿਜ਼ਨਸ ਕੋਈ ਹੈਗਾ ਆ ਇਲੈਕਟ੍ਰੀਸ਼ੀਅਨ ਬੰਦਾ ਹੈਗਾ ਕੋਈ ਪਲੰਬਰ ਵੀ ਹੈਗਾ ਆ ਛੋਟੀਆਂ ਗੱਡੀਆਂ ਹੈਗੀਆਂ ਇਹ ਗੱਡੀਆਂ like the cargo we do a trade pack so ਜੇ ਤੁਹਾਡੇ ਕੋਲ ਪਾਈਪ ਲੰਬੇ ਹੈਗੇ ਵੀ ਇਹ ਛੋਟੀ ਗੱਡੀ ਕਿੱਦਾਂ ਪਾ ਸਕਦੇ ਆ ਸਾਈਡ ਤੇ ਅਸੀਂ ਲਾ ਦਿੰਦੇ ਹੈਗੇ ਆ so we're adaptable speak to us and you know we will try helping and ਜੇ ਆਪਣੇ ਪੰਜਾਬੀ ਬੰਦੇ ਹੈਗੇ ਆ ਹਿੰਦੀ ਵੀ ਥੋੜੀ ਆਉਂਦੀ ਹੈਗੀ ਮੈਨੂੰ ਤੁਸੀਂ ਪੰਜਾਬੀ 'ਚ ਗੱਲ ਕਰ ਸਕਦੇ ਆ ਜਿਹੜਾ ਮੇਨ ਨੰਬਰ ਹੈਗਾ ਆ ਤਕਰੀਬਨ ਉਹ ਮੈਨੂੰ ਆਊਗਾ right because at the start of the company we've got lots of people working for us but ਅਸੀਂ ਚਾਹੁੰਦੇ ਆ ਅਸੀਂ ਡਾਇਰੈਕਟ ਗੱਲ ਕਰੀਏ ਤੁਸੀਂ ਜਿਹੜਾ ਕਸਟਮਰ ਰਿਲੇਸ਼ਨਸ਼ਿਪ ਬਿਲਡ ਕਰਨਾ ਚਾਹੁੰਦੇ ਆ with people which I think ਬਹੁਤ ਜ਼ਿਆਦਾ ਇਹ ਇੰਪੋਰਟੈਂਟ ਚੀਜ਼ ਆ ਤੇ how long has my electrical vehicle been around for ਇਹ ਕੰਪਨੀ ਹੋਈ ਸੀ ਸਟਾਰਟ 2005 ਪਹਿਲਾਂ ਹੁੰਦੀ ਸੀਗੀ ਇੱਕ ਤੁਸੀਂ ਸ਼ਾਇਦ ਜਾਣਦੇ ਹੋਵੋਗੇ ਹਮਾ ਹੁੰਦੀ ਸੀ ਬਹੁਤ ਸਾਡੀ ਬੜੀ ਜੀਪ ਉਹਨਾਂ ਨੇ ਇਹ ਇਲੈਕਟ੍ਰਿਕ ਬਣਾਈ ਸੀਗੀ the first people to do that ਉਹ ਫਿਰ ਉਹਨਾਂ ਨੇ ਲਾਇਸੈਂਸ ਲੈ ਲਏ ਜਿਹੜੇ ਸਾਡੇ ਹੈਗੇ ਆ ਕੋ-ਫਾਊਂਡਰਸ ਹੈਗੇ ਆ ਡੋਮਿਨਿਕ ਐਂਡ ਕ੍ਰਿਸ ਉਹਨਾਂ ਨੇ 10 ਸਾਲ ਚਾਈਨਾ 'ਚ ਜਾ ਕੇ ਫੈਕਟਰੀ ਨਾਲ ਕੰਮ ਕੀਤਾ ਉੱਥੋਂ ਜਾ ਕੇ ਤਾਂ ਇਹ ਰਾਈਟ ਹੈਂਡ ਬਣਾਈ ਹੈਗੀ ਆ ਕਿਉਂਕਿ ਯੂ ਕੈਨ ਬਾਈ ਚੀਪਰ Chinese vehicles 9 times out of 10 they will be left hand drive 9 times out of 10 there won't be full specification ਤਾਂ ਸਾਡੀ ਗੱਡੀ ਸਾਰਾ ਕੁਝ ਕੁਝ ਕਹਿੰਦੇ ਆ ਨਾ ਤਾਂ ਉਹਨਾਂ 10 ਸਾਲ ਚਾਈਨਾ 'ਚ ਲਾ ਕੇ ਫੈਕਟਰੀ ਲੱਭ ਕੇ ਸੋਰਸ ਕਰਕੇ ਤਾਂ ਇਹ ਗੱਡੀਆਂ ਇੱਥੇ
ਕੀਤੀਆਂ ਹੈਗੀਆਂ ਲੈ establish ਕੇ ਆਈਆਂ yeah so that's the difference as well yeah ਹੱਥੋਂ ਕੰਮ ਕਿਹਾ ਨਾ ਜਿਹੜਾ ਮੈਂ ਹੱਥੋਂ ਕੰਮ ਕੀਤਾ ਸੀਗਾ ਤਾਂ ਕਰਕੇ ਜਦੋਂ ਮੈਂ ਕੀਤਾ 3 ਮਹੀਨੇ ਪਹਿਲਾਂ ਸਟਾਰਟ ਮੈਂ ਵੀ ਫੈਕਟਰੀ 'ਚ ਇੱਥੇ ਪਹਿਲਾਂ 2 ਹਫ਼ਤੇ ਲਾਏ ਦੇਖਣ ਵੀ ਗੱਡੀ ਕਿੱਦਾਂ ਚੱਲਦੀ ਹੈ ਕਿਉਂਕਿ ਜੇ ਤੁਹਾਨੂੰ ਨਹੀਂ ਪਤਾ ਹੁੰਦਾ ਵੀ ਗੱਡੀ ਕਿੱਦਾਂ ਹੈਗੀ ਆ ਡੈਫੀਨਿਟਲੀ ਜਿੱਦਾਂ ਆਪਾਂ ਪਹਿਲਾਂ ਹੀ ਗੱਲ ਕੀਤੀ ਕਿ ਇਫ ਯੂ ਡੂ ਐਨੀ ਜੌਬ ਹੋਸਟ ਕਿਤੇ ਵੀ ਤੁਸੀਂ ਸਟਾਰਟ ਕਰਦੇ ਹਮੇਸ਼ਾ ਤੋਂ ਯੂ ਹੈਵ ਟੂ ਸਟਾਰਟ ਫਰਮ ਦ ਗ੍ਰਾਸ ਰੂਟਸ ਸੋ ਯੂ ਨੋ ਆਈ ਥਿੰਕ obviously that's really good and is there anything you'd like to say about the company the experience or anything? No, the company's doing well. I think it's all about the awareness. It's trying to get the vehicles out there. ਸਾਡੇ ਬੰਦੇ ਕਈ ਝਿਜਕਦੇ ਆ ਨਾ ਕਿਉਂਕਿ they've never heard of my electric vehicle. So they're a bit reluctant to say Mercedes ਲੈ ਲਓ but then they look at the price and they ਕਹਿੰਦੇ ਜੋ ਡੀਜ਼ਲ ਦੀ ਗੱਡੀ ਹੈਗੀ ਉਹੀ ਰੱਖ ਲਓ ਥੋੜੀ ਜਿਹੀ ਜ਼ਿਆਦਾ you know so it's that awareness ਅਸੀਂ we're based in Lincoln we can do test drives there ਸਾਰਾ ਆ ਕੇ ਗੱਡੀਆਂ ਦੇਖ ਸਕਦੇ ਹੋ ਰੇਂਜ ਪਰ ਕਈ ਵਾਰ ਆਪਾਂ ਸ਼ੋਅ ਵੀ ਕਰੀਦੇ ਹੈਗੇ ਆ ਲਾਈਕਲੀ ਜੇ ਕੋਈ ਕਵੇ ਸਾਨੂੰ ਆ ਗੱਡੀ ਦਿਖਾ ਲਓ ਅਸੀਂ ਟੈਸਟ ਡਰਾਈਵ ਕਰਨੀ ਹੈਗੀ ਆ we can do that we adapt it you know definitely so yeah it's quite funny ਕਿਉਂਕਿ ਇੱਕ ਹੈਗਾ 85 year old ਬੰਦਾ ਸੀ ਉਹ ਕਹਿੰਦਾ ਮੈਂ ਪਿੰਕ ਗੱਡੀ ਲੈਣੀ ਚਾਹੁੰਦਾ ਆ and the Isle of Sicily ਤੇ ਅਸੀਂ ਉਹਦੇ ਪਿੰਕ ਗੱਡੀ ਉੱਥੇ ਭੇਜੀ and is very very happy you know so ਸਾਡੀ ਵੀ ਐਡਵਰਟਾਈਜ਼ ਹੋ ਜਾਂਦੀ ਆ ਪਰ ਇਹਨਾਂ ਦੇ local cars and ਸਾਡੇ ਬਜ਼ੁਰਗ ਵੀ ਅੱਗੇ ਮੈਂ ਤੁਹਾਨੂੰ ਦੱਸਿਆ ਸੀਗਾ you know if you're looking to change your car to a small electric vehicle we have that as well definitely ਤੇ ਜਿਹੜਾ ਤੁਹਾਡਾ you said ਕਿ ਤੁਹਾਡਾ ਜਿਹੜਾ exhibition ਉਹ Birmingham NEC ਦੇ ਵਿੱਚ ਹੋਣਾ when is that? So it's at the end of this month so have a look at our website we're advertising it and it's called Commercial Vehicle Show but we're doing lots of shows at the moment and we always put it on Instagram, TikTok and LinkedIn where we're going to be, what shows we're going to be and but most importantly Lincoln ਕਾਫੀ ਸੋਹਣਾ ਟਾਊਨ ਹੈ ਕੰਪੈਕਟ ਤੁਸੀਂ ਵੀਕਐਂਡ ਆ ਕੇ ਉੱਥੇ ਹੋਟਲ 'ਚ ਰਹਿ ਕੇ ਕਿਤੇ ਜਾ ਕੇ ਸਾਡੀ ਗੱਡੀ ਵੀ ਦੇਖ ਸਕਦੇ ਨਾਲ ਟਾਊਨ ਵੀ ਦੇਖ ਸਕਦੇ ਵੈਦਰ ਵੀ ਸੋਹਣਾ ਹੋਣਾ ਹੈਗਾ ਆ so come to our place have a look you know even if it's for a day out even if you're intrigued ਵੀ ਸੋਚਦੇ ਪਹਿਲਾਂ ਦੇਖ ਲਈ ਕਿ ਜਾ ਕੇ ਕਿਦਾਂ ਦੀ ਹੈਗੀ ਬਿਜਲੀ ਕਾਰ ਕਿਦਾਂ ਚੱਲਦੀ ਹੈਗੀ ਆ we can drive you know we can arrange those test drives definitely so ਇੱਥੇ ਜੇ ਆਪਾਂ ਗੱਲ ਕਰੀਏ ਮੈਂ ਇੱਕ ਇਹ ਗੱਲ ਕਹੂੰਗੀ ਕਿ ਜਿਹੜਾ ਇਲੈਕਟ੍ਰਿਕ ਵਹੀਕਲਸ ਦਾ ਜਿਹੜਾ ਫਿਊਚਰ ਹੈ ਸੋ ਜਿਹੜਾ ਫਿਊਚਰ ਆ ਉਹ ਤਾਂ ਇਲੈਕਟ੍ਰਿਕ ਵਹੀਕਲਸ ਹੀ ਆ ਜੇ ਆਪਾਂ ਗੱਲ ਕਰੀਏ ਕਿਉਂਕਿ ਸਰਕਾਰ ਵੱਲੋਂ ਇੱਥੇ ਇੱਦਾਂ ਦਾ ਦਬਾਅ ਆ ਪਰ ਮੈਂ ਇਹ ਗੱਲ ਜ਼ਰੂਰ ਕਹੂੰਗੀ ਕਿ ਇਲੈਕਟ੍ਰਿਕ ਵਹੀਕਲਸ ਬਾਰੇ ਅਸੀਂ ਜਿਹੜਾ ਆਪਾਂ ਆਪਣੀ ਕਮਿਊਨਿਟੀ ਦੀ ਗੱਲ ਕਰੀਏ ਪੰਜਾਬੀ ਕਮਿਊਨਿਟੀ ਕਿਤੇ ਨਾ ਕਿਤੇ ਅਸੀਂ ਪਿੱਛੇ ਰਹਿ ਰਹੇ ਹਾਂ ਕਿਉਂਕਿ ਸਾਡੇ ਕੋਲ ਇਸ ਚੀਜ਼ ਦੀ ਜਿਹੜੀ ਐਜੂਕੇਸ਼ਨ ਉਹ ਨਹੀਂ ਹੈਗੀ ਸੋ ਜਿਹੜੇ ਜੇ ਆਪਾਂ ਗੱਲ ਕਰੀਏ ਇਲੈਕਟ੍ਰਿਕ ਵਹੀਕਲ ਜਿੱਦਾਂ ਆਪਾਂ ਅੱਜ ਪ੍ਰੋਗਰਾਮ ਕਰਕੇ ਹਟੇ ਇਲੈਕਟ੍ਰਿਕ ਵਹੀਕਲਸ ਬਾਰੇ ਪਰ ਜੇ ਇਹ ਬਹੁਤ ਜ਼ਿਆਦਾ ਜ਼ਰੂਰੀ ਕਿ ਤੁਸੀਂ ਜਿਹੜਾ ਐਕਸਪਲੋਰ ਕਰੋ ਬਾਹਰ ਜਾ ਕੇ ਦੇਖੋ ਕਿ ਇਲੈਕਟ੍ਰਿਕ ਵਹੀਕਲਸ ਹੈਗਾ ਕੀ ਆ ਕਿਸ ਸਾਲ ਤੱਕ ਜਿਹੜੇ ਵੱਧ ਤੋਂ ਵੱਧ ਇਹ ਪ੍ਰੋਡਕਟ ਕੀਤਾ ਜਾਊਗਾ ਕਿ ਪੂਰੇ ਯੂਕੇ ਦੇ ਵਿੱਚ ਇਲੈਕਟ੍ਰਿਕ ਵਹੀਕਲਸ ਹੋਊਗੇ ਗੋ ਆਊਟ ਐਕਸਪੀਰੀਅੰਸ ਕਰੋ ਕਿ ਕਿੱਦਾਂ ਇਹ ਗੱਡੀਆਂ ਚੱਲਦੀਆਂ ਆ ਇਹਦੇ ਫਾਇਦੇ ਕੀ ਆ ਜੇ ਆਪਾਂ ਗੱਲ ਕਰੀ ਸਾਰਾ ਕੁਝ ਤੁਸੀਂ ਐਨਾਲਾਈਜ਼ ਕਰਕੇ ਜ਼ਰੂਰ ਲੁੱਕ ਇਨਟੂ ਦਿਸ ਚੀਜ਼ ਕਿਉਂਕਿ ਇਹ ਚੀਜ਼ਾਂ ਫਿਊਚਰ ਹੈ ਤੇ ਨਾਲ ਦੀ ਨਾਲ ਜੇ ਆਪਾਂ ਗੱਲ ਕਰੀ ਇਹ ਖਰਚੇ ਦਾ ਬਚਾਅ ਆ ਸੋ ਜ਼ਰੂਰ ਇਫ ਐਨੀਵਨ ਜੇ ਤੁਸੀਂ ਕਿਤੇ ਵੀ ਬਰਮਿੰਘਮ ਦੇ ਲਾਗੇ ਰਹਿੰਦੇ ਹੋਗੇ ਜਾਂ ਬਰਮਿੰਘਮ ਦੇ ਆਸ-ਪਾਸ ਕਿਸੇ ਹੋਰ ਸ਼ਹਿਰ ਦੇ ਵਿੱਚ ਜ਼ਰੂਰ ਜਿਹੜਾ ਬਰਮਿੰਘਮ NEC ਹੋਣਾ ਹੈ ਜ਼ਰੂਰ ਤੁਸੀਂ ਜਿਹੜਾ ਮਾਈ ਇਲੈਕਟ੍ਰਿਕ ਵਹੀਕਲਸ ਗੋ ਮੀਟ ਤੁਸੀਂ ਉੱਥੇ ਹੋਗੇ ਹਾਂਜੀ ਤੁਸੀਂ ਜ਼ਰੂਰ ਲਖਵਿੰਦਰ ਸਿੰਘ ਜੀ ਨੂੰ ਉੱਥੇ ਜਾ ਕੇ ਮਿਲਿਓ ਉਹਨਾਂ ਤੋਂ ਵੱਧ ਸਵਾਲ ਪੁੱਛਿਓ you could say asking so many questions and get to know and build your knowledge because obviously it's important that we do look into these things before I mean if it's saving us money then why not ਹਾਂਜੀ ਦਾ London one's all electric show ਸਾਰੀਆਂ ਉੱਥੇ ਬਿਜਲੀ ਦੀ ਕਾਰਾਂ ਸੀਗੀਆਂ from infrastructure to cars to motorbikes to trucks ਸਾਰੇ ਹੁੰਦੇ ਫਿਰ ਤੁਸੀਂ ਦੇਖ ਸਕਦੇ ਇੱਕ ਸ਼ੋਅ ਜਾ ਕੇ ਸਾਰੇ ਮਾਡਲ ਕਿਉਂਕਿ ਤੁਸੀਂ ਵੱਖਰੇ ਸ਼ੋਰੂਮ ਜਾਓਗੇ ਤੁਸੀਂ ਸ਼ੋਅ ਜਾ ਕੇ ਦੇਖੋ ਸਾਰੀ ਗੱਡੀਆਂ ਉੱਥੇ ਹੁੰਦੀਆਂ ਹੈਗੀਆਂ ਤਾਂ ਕਰਕੇ you know you can explore it's a good fun day out with the family as well definitely so ਇੱਥੇ I would like to say ਕਿ ਜਿਹੜਾ ਸਮਾਂ ਆ coming towards the end of the program but just before ਆਪਾਂ ਜਿਹੜਾ program end off ਕਰਦੇ ਆਪਾਂ ਮੈਂ ਥੋੜੀ ਜਿਹੜੀ ਇਨਫੋਰਮੇਸ਼ਨ ਦੇ ਦਿੰਦੀ ਹੈ ਥੋੜੀ ਜਿਹੜੀਆਂ ਅਪਡੇਟਸ ਹੈਗੀਆਂ ਆ ਮੇਰੇ ਕੋਲ ਸਾਡੇ ਦਰਸ਼ਕਾਂ ਲਈ ਉਹ ਮੈਂ ਦੱਸ ਦਿੰਦੀ ਆ ਤੇ ਇੱਥੇ ਜੇ ਆਪਾਂ ਗੱਲ ਕਰੀ ਕਿਉਂਕਿ ਜਿਹੜਾ ਸਮਾਂ ਆਪਾਂ ਕਹਿੰਦੇ ਸਪ੍ਰਿੰਗ ਬਜਟ 2024 ਦੇ ਵਿੱਚ ਜਿਹੜੇ ਸਰਕਾਰ ਵੱਲੋਂ ਯੂਕੇ ਦੀ ਸਰਕਾਰ ਵੱਲੋਂ ਨਵੀਆਂ ਚੀਜ਼ਾਂ ਜਿਹੜੀਆਂ ਐਲਾਨੀਆਂ ਗਈਆਂ ਸੀ ਕਿ ਜਿਹੜੇ ਨਵੇਂ ਚੇਂਜਸ ਜਿਹੜੇ ਅਪ੍ਰੈਲ ਤੋਂ ਬਾਅਦ ਉਹ ਆਉਣਗੇ ਸੋ ਜੇ ਆਪਾਂ ਗੱਲ ਕਰੀਏ ਇੱਥੇ ਮੈਂ ਜ਼ਰੂਰ ਦਰਸ਼ਕਾਂ ਨੂੰ ਅਪਡੇਟ ਕਰੂੰਗੀ ਕਿ ਜਿਹੜਾ 1 ਅਪ੍ਰੈਲ ਤੋਂ ਲੈ ਕੇ ਜਿਹੜਾ ਜੇ ਆਪਾਂ ਗੱਲ ਕਰੀਏ ਅੱਜ
ਤਾਂ ਚਲੋ 6 ਅਪ੍ਰੈਲ ਆ, ਪਰ 1 ਅਪ੍ਰੈਲ ਤੋਂ ਜਿਹੜੇ ਲੋਕ ਮਿਨੀਮਮ ਵੇਜਿਸ ਦੇ ਹਿਸਾਬ ਦੇ ਨਾਲ ਕੰਮ ਕਰਦੇ ਆ, ਮਿਨੀਮਮ ਵੇਜਿਸ 1 ਪਾਉਂਡ ਲਗਭਗ 1 ਪਾਉਂਡ ਦੇ ਹਿਸਾਬ ਦੇ ਨਾਲ ਉਹ ਇੰਕਰੀਜ਼ ਹੋਏ ਆ। ਸੋ ਜਿਹੜਾ ਇੱਕ ਇੰਕਰੀਜ਼ ਆਊਗਾ, ਸੋ ਜ਼ਰੂਰ ਮੇਕ ਸ਼ੋਰ ਕਰਿਓ ਕਿ ਜਿਹੜੇ ਤੁਹਾਡੇ ਅਗਲੇ ਆਪਾਂ ਕਹਿ ਸਕਦੇ ਮਹੀਨੇ ਦੇ ਜਿਹੜੀਆਂ ਤਨਖਾਹਾਂ ਆ, ਜਿਹੜਾ ਵੇਜਿਸ ਹੈ ਤੁਹਾਨੂੰ ਜਿਹੜਾ ਨਵਾਂ ਮਿਨੀਮਮ ਵੇਜ ਦੇ ਹਿਸਾਬ ਦੇ ਰੇਟ ਦੇ ਨਾਲ ਜਿਹੜਾ ਉਹ ਤੁਹਾਨੂੰ ਮਿਲੇ। ਅਤੇ ਇਸ ਦੇ ਨਾਲ ਜੇ ਆਪਾਂ ਗੱਲ ਕਰੀਏ, ਇਸ ਦੇ ਨਾਲ ਕੁਝ ਕੁ ਹੋਰ ਚੀਜ਼ਾਂ ਵੀ ਜਿਹੜੀਆਂ ਹੋਰ ਐਕਸਪੈਂਸਿਵ ਹੋ ਗਈਆਂ, ਕਿਉਂਕਿ ਜਿੱਦਾਂ ਬਜਟ ਦੇ ਵਿੱਚ ਉਹਨਾਂ ਨੇ ਇਹ ਅਨਾਊਂਸ ਕੀਤਾ ਸੀ ਕਿ ਜਿਹੜੇ ਏਡ ਟਿਕਟਸ ਆ, ਸੋ ਜਿਹੜੇ ਜੇ ਤੁਸੀਂ ਕਿਤੇ ਵੀ ਜਾ ਰਹੇ ਜਾਂ ਕੋਈ ਟਿਕਟ ਲੈਣਾ ਚਾਹੁੰਦੇ ਆ ਕਿਸੇ ਹੋਰ ਦੇਸ਼ ਦੇ ਵਿੱਚ ਜਾਣ ਲਈ, ਉਹਦੇ ਜਿਹੜੇ ਟੈਕਸ ਰੇਟ ਉਹ ਵੀ ਵਧੂਗੇ। ਸੋ ਹੌਲੀ ਹੌਲੀ ਉਹਦੇ ਚੇਂਜਸ ਵੀ ਹੋਊਗੇ। ਅਤੇ ਜੇ ਆਪਾਂ ਗੱਲ ਕਰੀਏ ਜਿਹੜੇ ਆਮ ਚੀਜ਼ਾਂ ਜਾਂ ਆਮ ਘਰ ਦੀਆਂ ਜਿਹੜੇ ਘਰ ਦੇ ਖਰਚੇ ਆ ਉਹ ਵੀ ਵਧੂਗੇ। ਅਤੇ ਇਹਦੇ ਨਾਲ ਜੇ ਆਪਾਂ ਗੱਲ ਕਰੀਏ ਜਿਹੜਾ 6 ਅਪ੍ਰੈਲ ਤੋਂ, ਸੋ ਜਿਹੜਾ ਅੱਜ ਦੇ ਦਿਨ ਤੋਂ ਜਿਹੜਾ NI ਦਾ ਟੈਕਸ ਆ ਉਹ 10% ਦੇ ਰੇਟ ਤੋਂ ਲੈ ਕੇ 8% ਦੇ ਰੇਟ ਤੱਕ ਉਹ ਘਟੂਗਾ। ਸੋ ਮਤਲਬ ਕਿ ਜਿਹੜਾ NI ਟੈਕਸ ਆ ਉਹ ਅਗਲੇ ਮਹੀਨੇ ਦੀ ਪੇ ਦੇ ਵਿੱਚ ਆਪਾਂ ਕਹਿ ਸਕਦੇ ਉਹ ਜਿਹੜਾ ਘੱਟ ਜਿਹੜੀ NI ਦੀ ਟੈਕਸ ਉਹ ਘੱਟ ਹੋਊਗੀ ਤੁਹਾਡੀਆਂ ਤਨਖਾਹਾਂ ਵਿੱਚੋਂ। ਅਤੇ ਨਾਲ ਦੇ ਨਾਲ ਜੇ ਆਪਾਂ ਚਾਈਲਡ ਬੈਨੀਫਿਟ ਥ੍ਰੈਸ਼ਹੋਲਡ ਦੇਖੀਏ, ਸੋ ਜਿਹੜਾ ਪਹਿਲਾ ਥ੍ਰੈਸ਼ਹੋਲਡ ਹੁੰਦਾ ਸੀ 50,000, ਹੁਣ ਉਹਨਾਂ ਨੇ ਸਰਕਾਰ ਨੇ 60,000 ਤੱਕ ਉਹਨਾਂ ਨੇ ਜਿਹੜਾ ਉਹ ਰੇਜ਼ ਕਰ ਦਿੱਤਾ। ਅਤੇ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕ ਸੋ ਜਿਹੜੇ ਵੱਡੇ ਕੰਪਨੀਜ਼ ਆ, ਪਹਿਲਾਂ ਤੁਹਾਨੂੰ ਇੱਕ ਸਰਟਨ ਅਮਾਊਂਟ ਆਫ ਹਫ਼ਤਿਆਂ ਤੋਂ ਬਾਅਦ ਜਿਹੜਾ ਫਲੈਕਸੀਬਲ ਵਰਕਿੰਗ ਲਈ ਤੁਸੀਂ ਜਿਹੜਾ ਐਲੀਜੀਬਲ ਹੈਗੇ ਸੀ। ਅਤੇ ਹੁਣ ਸਰਕਾਰ ਨੇ 6 ਅਪ੍ਰੈਲ ਤੋਂ ਇਹ ਨਵਾਂ ਕਾਨੂੰਨ ਆਪਾਂ ਕਹਿ ਸਕਦੇ ਲਾਗੂ ਇਹ ਕਰ ਦਿੱਤਾ ਕਿ ਜਿਹੜੇ ਲੋਕ ਆ ਉਹ ਫਲੈਕਸੀਬਲ ਵਰਕਿੰਗ ਪਹਿਲੇ ਦਿਨ ਦੀ ਇੰਪਲੋਇਮੈਂਟ ਤੋਂ ਜਿਹੜਾ ਉਹ ਰਿਕੁਐਸਟ ਕਰ ਸਕਦੇ ਆ। ਅਤੇ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਜਿਹੜਾ ਸਟੇਟ ਪੈਨਸ਼ਨ ਦਾ ਜਿਹੜਾ ਆਪਾਂ ਕਹਿ ਸਕਦੇ ਆ, ਜਿਹੜਾ ਸਟੇਟ ਪੈਨਸ਼ਨ ਦੇ ਜਿਹੜੇ ਪੈਨਸ਼ਨ ਲੋਕਾਂ ਨੂੰ ਮਿਲਦੇ ਹੁੰਦੇ ਆ ਉਹ 8.5% ਦੇ ਨਾਲ ਮੰਡੇ ਤੋਂ ਜਿਹੜਾ ਉਹ ਇੰਕਰੀਜ਼ ਹੋਊਗਾ। ਸੋ ਜੇ ਆਪਾਂ ਗੱਲ ਕਰੀਏ ਲਗਭਗ ਇਸ ਸਮੇਂ 12 ਮਿਲੀਅਨ ਲੋਕ UK ਦੇ ਵਿੱਚ ਉਹ ਜਿਹੜਾ ਸਟੇਟ ਪੈਨਸ਼ਨ ਉਹ ਲੈਂਦੇ ਹੁੰਦੇ ਆ। ਅਤੇ ਜਿਹੜੇ ਮਰਦ ਜਿਹੜੇ ਔਰਤ ਹੈ ਜਿਹੜੇ 6 ਅਕਤੂਬਰ 1954 ਅਤੇ 5 ਅਪ੍ਰੈਲ 1960 ਦੇ ਵਿਚਾਲੇ ਜਾਂ ਉਹ ਤਰੀਕਾਂ 'ਤੇ ਉਹ ਬੋਰਨ ਹੋਏ ਸੀ, ਜਿਹੜੇ ਉਹਨਾਂ ਨੂੰ ਪੈਨਸ਼ਨ ਆ ਉਹ 66 ਸਾਲਾਂ ਦੇ ਐਂਡ 'ਤੇ ਉਹਨਾਂ ਨੂੰ ਜਿਹੜੀ ਉਹਨਾਂ ਦੀ ਪੈਨਸ਼ਨ ਉਹ ਸ਼ੁਰੂ ਹੁੰਦੀ ਆ। ਪਰ ਜਿਹੜੇ ਲੋਕ ਇਸ ਤਰੀਕ ਤੋਂ ਬਾਅਦ ਉਹਨਾਂ ਦੀ ਜਿਹੜੀ ਬਰਥ ਹੋਈ ਆ ਉਹ ਚੇਂਜ ਹੋ ਰਿਹਾ। ਸੋ ਜਿਹੜੇ ਲੋਕ 1960 ਦੇ ਵਿੱਚ ਜਾਂ ਉਸ ਤੋਂ ਬਾਅਦ ਬੋਰਨ ਹੋਏ ਆ ਉਹਨਾਂ ਦੇ ਲਈ ਜਿਹੜਾ ਨਵਾਂ ਪੈਨਸ਼ਨ ਏਜ ਆ ਉਹ 67 ਹੋਊਗਾ। ਅਤੇ 2044 ਅਤੇ 2046 ਤੋਂ ਜਿਹੜੇ ਲੋਕ 4 ਅਪ੍ਰੈਲ 1977 ਤੋਂ ਬਾਅਦ ਬੋਰਨ ਹੋਏ ਆ ਉਹਨਾਂ ਲਈ ਜਿਹੜਾ ਪੈਨਸ਼ਨ ਏਜ ਆ ਉਹ 68 ਸਾਲਾਂ ਤੱਕ ਜਿਹੜਾ ਉਹ ਰੇਜ਼ ਕੀਤਾ ਜਾਊਗਾ। ਅਤੇ ਜਿਹੜੇ ਕੁਝ ਪੈਨਸ਼ਨਰਸ ਆ ਉਹਨਾਂ ਲਈ ਇੱਕ ਚੀਜ਼ ਜਿਹੜਾ ਉਹ ਇੰਟਾਈਟਲਮੈਂਟ ਇਹ ਹੁੰਦੀ ਕਿ ਉਹਨਾਂ ਨੂੰ ਜਿਹੜਾ ਪੈਨਸ਼ਨ ਕ੍ਰੈਡਿਟ ਉਹ ਮਿਲਦਾ ਹੁੰਦਾ, ਪਰ ਉਹਦੇ ਲਈ ਵੀ ਜਿਹੜੇ ਇੱਕ ਵੱਖਰਾ ਕ੍ਰਾਈਟੀਰੀਆ ਆ। ਸੋ ਇਹਦਾ ਇਹ ਮਤਲਬ ਹੈ ਕਿ ਜਿਹੜਾ ਇੱਕ ਹੋਰ ਤਰ੍ਹਾਂ ਦਾ ਤੁਸੀਂ ਕਹਿ ਸਕਦੇ ਤੁਹਾਨੂੰ ਜਿਹੜੀ ਆਪਾਂ ਕਹਿ ਸਕਦੇ ਆ ਬੈਨੀਫਿਟ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਉਹ ਮਿਲਦਾ ਹੁੰਦਾ ਸਟੇਟ ਪੈਨਸ਼ਨ ਦੇ ਉੱਤੇ। ਸੋ ਜੇ ਤੁਸੀਂ ਸਿੰਗਲ ਆ, ਜੇ ਤੁਹਾਡੇ ਕੋਲ ਕੋਈ ਪਾਰਟਨਰ ਆ, ਤੁਸੀਂ ਐਲੀਜੀਬਲ ਹੈਗੇ ਜੇ ਤੁਸੀਂ ਕ੍ਰੈਡਿਟ ਪੈਨਸ਼ਨ ਦਾ ਜਿਹੜਾ ਉਹ ਕ੍ਰਾਈਟੀਰੀਆ ਉਹ ਮੀਟ ਕਰੋਗੇ। ਸੋ ਇਸ ਦੇ ਵਿੱਚ ਜੇ ਆਪਾਂ ਗੱਲ ਕਰੀਏ ਹੁਣ ਪੈਨਸ਼ਨਸ ਵੀ ਜਿਹੜੇ ਉਹ ਵੱਧ ਰਹੇ, ਸੋ ਜ਼ਰੂਰ ਤੁਸੀਂ ਚੈੱਕ ਕਰਿਓ ਕਿ ਜਿੰਨੇ ਵੀ ਪੈਨਸ਼ਨ ਦੀ ਜਿਹੜੀ ਜੇ ਤੁਹਾਡੇ ਕੋਲ ਪੈਨਸ਼ਨ ਤੁਹਾਨੂੰ ਮਿਲਦੀ ਹੈ ਜ਼ਰੂਰ ਤੁਸੀਂ ਚੈੱਕ ਕਰਿਓ ਕਿ ਜਿਹੜਾ ਪੈਨਸ਼ਨ ਦੀ ਜਿਹੜੀ ਪੇ ਤੁਹਾਨੂੰ ਮਿਲੂਗੀ ਕਿ ਉਹ ਸਹੀ ਮਿਲ ਰਹੀ ਜਾਂ ਨਹੀਂ। ਅਤੇ ਫਿਰ ਜ਼ਰੂਰ ਤੁਸੀਂ ਚੈੱਕ ਕਰਿਓ। ਅਤੇ ਜਿਹੜਾ ਤੁਸੀਂ ਡਿਪਾਰਟਮੈਂਟ ਆਫ ਵਰਕ ਐਂਡ ਪੈਨਸ਼ਨ ਉਹਨਾਂ ਨਾਲ ਸੰਪਰਕ ਕਰਕੇ ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ ਅਤੇ ਜਿਹੜਾ ਮਸਲਾ ਹੈ ਉਹ ਸੂਟ ਆਊਟ ਕਰ ਸਕਦੇ ਹੋ। ਸੋ ਇੱਥੇ ਜੇ ਆਪਾਂ ਗੱਲ ਕਰੀਏ ਇਸ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆ ਰਹੇ ਆ। ਜੇ ਆਪਾਂ ਇਨਕਮ ਅਤੇ ਨਾਲ ਦੀ ਨਾਲ ਖਰਚਿਆਂ ਦੀ ਗੱਲ ਕਰੀਏ, ਸੋ ਜ਼ਰੂਰ ਇਸ 'ਤੇ ਤੁਸੀਂ ਗੌਰ ਕਰਕੇ ਮੇਕ ਸ਼ੋਰ ਕਰਿਓ ਕਿ ਜਿਹੜੇ ਪ੍ਰਾਈਸਿਸ ਆ ਜਾਂ ਜੋ ਵੀ ਤੁਹਾਨੂੰ ਚਾਰਜ ਕੀਤਾ ਜਾ ਰਿਹਾ ਉਹ ਸਹੀ ਕੀਤਾ ਜਾ ਰਿਹਾ। ਅਤੇ ਇਸ ਦੇ ਨਾਲ ਵੀ ਹੈਵ 4 minutes left before we go, ਤੁਸੀਂ ਕੁਝ ਕਹਿਣਾ ਚਾਹੋਗੇ? No, thanks for the opportunity. Indrajit Panjda, we thank you very much. Hanji. Thanks for the viewers. Like I say, website ਜਾਓ, myelectricvehicle.org, ਤਾਂ ਉੱਤੇ ਸਾਰੀ ਇਨਫੋਰਮੇਸ਼ਨ ਹੈਗੀ ਆ। ਜੇ ਤੁਸੀਂ ਹੋਰ ਜਾਣਕਾਰੀ ਪੁੱਛਣੀ ਚਾਹੁੰਦੇ ਤੁਸੀਂ you can call me. No problem. ਉਹੀ ਨੰਬਰ ਹੈਗਾ ਸੇਲਸ, ਉਹੀ ਮੇਰਾ ਫੋਨ ਵੱਜੂਗਾ। We're going to be a bit busy hopefully after this show, but we will always get back to you. ਜਾਂ ਤੁਸੀਂ email ਵੀ ਹੈਗਾ ਆ, ਫੋਰਮ ਹੈਗਾ ਆ, ਉੱਥੇ ਤੁਸੀਂ ਪਾ ਸਕਦੇ ਹੋ ਤੁਸੀਂ ਕਿਹੜੀ ਜਾਣਕਾਰੀ ਲੈਣੀ ਆ। ਫਿਰ ਮੈਂ ਤੁਹਾਨੂੰ I will call you and I will send you more information as well. Definitely. ਤੇ ਜੇ I would like to say ਇਹ ਵੀ ਕਿ ਜਿਹੜੇ ਸਾਡੇ ਦਰਸ਼ਕ ਆ, if you're unsure later on or let's say a few days later ਜਾਂ ਕੁਝ ਹਫ਼ਤਿਆਂ ਬਾਅਦ ਤੁਹਾਨੂੰ ਨਹੀਂ ਪਤਾ ਹੋਊਗਾ ਕਿ ਮਾਈ ਇਲੈਕਟ੍ਰਿਕ ਵਹੀਕਲਸ ਦੇ ਨਾਲ ਕਿੱਦਾਂ ਸੰਪਰਕ ਕਰਨਾ, ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣਾ ਚਾਹੋਗੇ ਮਾਈ ਇਲੈਕਟ੍ਰਿਕ ਵਹੀਕਲਸ ਬਾਰੇ, ਤੁਸੀਂ ਸਟੂਡੀਓ ਦੇ ਵਿੱਚ ਕਾਲ ਕਰ ਸਕਦੇ ਹੋ। ਅਤੇ ਅਸੀਂ ਜਿਹੜੇ ਤੁਹਾਡੇ ਡੀਟੇਲਸ ਜਾਂ ਤੁਹਾਨੂੰ ਆਪਾਂ ਇਹਨਾਂ ਦੇ ਡੀਟੇਲ ਜਾਂ ਤੁਹਾਨੂੰ ਦੇਵਾਂਗੇ ਜਾਂ
ਤੁਹਾਡੇ ਲੈ ਕੇ ਵਿਲ ਪਾਸ ਇਟ ਔਨ ਟੂ ਯੂ ਜਿੱਦਾਂ ਵੀ ਕਈ ਵਾਰੀ ਲੋਕਾਂ ਨੂੰ ਜਿਹੜਾ ਨਹੀਂ ਪਤਾ ਲੱਗਦਾ ਹੁੰਦਾ ਸੋ ਜ਼ਰੂਰ ਜਿਹੜਾ ਇਲੈਕਟ੍ਰਿਕ ਵਹੀਕਲ ਦੀ ਜਿਹੜੀ ਆਪਾਂ ਗੱਲ ਕੀਤੀ ਹੈ ਇਸ 'ਤੇ ਜ਼ਰੂਰ ਤੁਸੀਂ ਗੌਰ ਕਰਿਓ ਅਤੇ ਦੇਖਿਓ ਕਿ ਜਿਹੜਾ ਇਲੈਕਟ੍ਰਿਕ ਵਹੀਕਲ ਦਾ ਜਿਹੜਾ ਡਿਮਾਂਡ ਹੈ ਉਹ ਕਿੱਦਾਂ ਵੱਧ ਰਿਹਾ ਅਤੇ ਕਿੱਦਾਂ ਆਪਾਂ ਕਹਿ ਸਕਦੇ ਹਾਂ ਇਸ ਇਲੈਕਟ੍ਰਿਕ ਵਹੀਕਲ ਦੇ ਵਿੱਚ ਖਰਚਿਆਂ ਦਾ ਬਚਾਅ ਹੁੰਦਾ ਆ ਅਤੇ ਆਈ ਥਿੰਕ ਹੁਣ ਆਪਾਂ ਜਿਹੜਾ ਸ਼ੋਅ ਦੀ ਆਪਾਂ ਸਮਾਪਤੀ ਕਰ ਲੈਂਦੇ ਆ but last of all would you like to say anything? No, I think we've had a good program. Hopefully ਸਾਡੇ ਵੀਡੀਓ ਨੂੰ ਥੋੜਾ ਜ਼ਿਆਦਾ ਪਤਾ ਲੱਗ ਗਿਆ ਥੋੜਾ ਜਿਹਾ ਹੋਰ ਜਿਹੜੇ ਪਹਿਲੇ ਨਾਲੋਂ ਵੀ ਪਰ ਨਹੀਂ ਥੈਂਕਸ ਵੈਰੀ ਮਚ ਐਂਡ ਸਤਿ ਸ਼੍ਰੀ ਅਕਾਲ ਜੀ ਡੈਫੀਨਿਟਲੀ ਸ਼ਾਇਦ ਆਪਾਂ ਥੋੜੇ ਦਿਨਾਂ ਤੱਕ ਇੱਕ ਹੋਰ ਪ੍ਰੋਗਰਾਮ ਲੈ ਕੇ ਆਵਾਂਗੇ ਮਾਈ ਇਲੈਕਟ੍ਰਿਕ ਵਹੀਕਲਸ ਦੇ ਨਾਲ ਪਰ ਇਹ ਆਪਾਂ ਜਿਹੜਾ ਆਪਾਂ ਤੁਹਾਨੂੰ ਅਪਡੇਟ ਕਰਦੇ ਰਹਾਂਗੇ ਤੇ ਤੁਹਾਨੂੰ ਦੱਸੂਗੇ ਸੋ ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਅੱਜ ਦੀ ਨਵੀਂ ਸਵੇਰ ਦੇ ਪ੍ਰੋਗਰਾਮ ਦੇਖਣ ਲਈ ਆਸ ਕਰਦੇ ਕਿ ਜਿਹੜਾ ਅੱਜ ਦਾ ਨਵੀਂ ਸਵੇਰ ਦਾ ਪ੍ਰੋਗਰਾਮ ਜਿਹੜਾ ਆਪਾਂ ਥੋੜਾ ਇੱਕ ਵੱਖਰੇ ਤਰੀਕੇ ਦੇ ਨਾਲ ਤੁਹਾਡੇ ਲੈ ਕੇ ਆਏ ਆ ਤੁਹਾਨੂੰ ਇਸ ਨਵੀਂ ਸਵੇਰ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਊਗਾ ਤੇ ਸਾਡੇ ਦੋਨਾਂ ਵੱਲੋਂ ਤੁਹਾਨੂੰ ਸਭ ਨੂੰ ਪਿਆਰ